ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ, ਇੱਕ ਬੰਦਾ ਤੁਰ ਗਿਆ ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਂ ਉਹਨੂੰ ਬਾਈ ਨੂੰ ਕਹਿੰਦੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਅੱਜ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ ਹੈ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਫਿਰ ਉਹ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਉਸੇ ਵਾਲਿਆਂ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ ਕਿ ਇਹ ਜਿਹਾ ਗੈਂਗਸਟਰ ਨੂੰ ਕਿਵੇਂ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹ ਤੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ। ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ ਉਹ ਕਿਸੇ ਦਾ ਤਾਂ ਘਰੇ ਨਹੀਂ ਸੀ ਜਾਂਦਾ। ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹੈ ਨਾ। ਪਰ ਉਦੋਂ ਚਲਾ ਗਿਆ, ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੂਕਾਂ ਮਾਰਨ ਲੱਗ ਗਏ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ।
ਜਦੋਂ ਇਹ ਗੱਲ ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ ਸੰਸਕਾਰ ਤੋਂ ਪਹਿਲਾਂ ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੇ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜੇ ਮਾਨ ਸਾਹਿਬ ਨੇ ਧਰਨਾ ਲਾਤਾ ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ, ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂ ਪਾਕ ਦੀ ਗੱਲ ਕਰਦਾ ਸੀ ਨਾ, ਟੂ ਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ। ਸਿੱਧੂ ਨੇ 100 ਦਾ 100% ਮੈਂ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ। ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ ਹੋ, ਤੁਸੀਂ ਉੱਥੇ ਹੀ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹੁੰਦਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ, ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ ਮੈਂ ਕਿਹਾ ਉੱਥੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ ਮਾੜੀ ਮੋਟੀ, ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ? ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੇਖੋ, ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ, ਉਹ ਯਾਦ ਉਹ ਗੱਲ? ਮੈਂ ਇੱਥੇ ਜਾ ਕੇ ਕੱਲ ਐਸਐਸਪੀ ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ।
ਉੱਥੇ ਕੀ ਆ 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੇ ਹੁਣ ਕੋਈ ਪਰਚਾ ਨਹੀਂ। ਆ ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦੇ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਅੱਜ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਵੀ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ? ਜੇ ਪੰਜਾਬ ਦਾ ਐਡਾ ਬੜਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ? ਹੋ ਜਾਣ ਦੇ ਫਿਰ ਕਿੱਡੀ ਕੁ ਵੱਡੀ ਗੱਲ ਆ? ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਆਏ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਪਰਾਂ ਲੈ ਜਾਓ। ਅਸੀਂ ਨਹੀਂ ਚਾਹੁੰਦੇ, ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਹੈ, ਉਹਨੂੰ ਸਿੱਖ ਕੌਮ ਪਿਆਰ ਕਰਦੀ ਹੈ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਹੈ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SOIL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਵੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਤਾਂ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੇ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SOIL ਲਈ ਜਿਹੜਾ ਹੁਣ ਗਾਣਾ ਰਿਲੀਜ਼ ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਮਾਂ ਪਿਓ ਦਾ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਿਹੜਾ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ, ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ। ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ, ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ। ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ। ਠੀਕ ਹੈ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਉਹ ਕਾਂਗਰਸ ਨੂੰ ਚੱਟ ਲਓ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਆ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ, ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ
ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਆਹ ਜਿਹੜੀ ਆਹ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆਹ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਆ ਪਿੰਡਾਂ 'ਚ, ਆਹ ਪਿੰਡ ਤੈਨੂੰ ਇਹਨੇ ਸਮਾਤੇ, ਆਹ ਪਿੰਡ ਨੇ ਸਮਾਏ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਆ ਕੀ ਤੁਸੀਂ ਇੱਕ ਐਮਐਲਏ ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਆ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਟ ਹੁਣ ਕੀ ਕੁਛ ਕਰਾ ਰਹੀ ਹੈ, ਜਾਣਬੁੱਝ ਕੇ ਸੈਂਟਰ ਗਵਰਨਮੈਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦਿੰਦਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੋ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ, ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ, ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ? ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਆ ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਆ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਦੀ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੋਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੋਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ। ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨਾਂ ਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਨੂੰ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ। ਆ ਜਿਹੜੀਆਂ ਮਰਜ਼ੀ ਝੂੜ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ। ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬਣੇ ਤਾਂ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਸਾਰੀਆਂ ਐਵੇਂ ਨਹੀਂ ਗਿਆ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ।
ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਬੰਦੇ ਦੀ ਅਰਥੀ ਦੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਰਾਜਾ ਵੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਵੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ, ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ, ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ ਦੀ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆਹ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ। ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ। ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ, ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ। ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਂ ਉਹਨੂੰ ਬਾਈ ਨੂੰ ਕਹਿੰਦੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਤੇ ਇਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ,
ਐ ਨਹੀਂ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇ ਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿਹੋ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ? ਪੰਜਾਬ ਹੈਜ਼ ਗਰੋਨ, ਛੋਟੇ ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਉਹਨੇ ਫਿਰ ਕਾਂਗਰਸ ਨੇ ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਇਹੀ ਕੈਪਟਨ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ, ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਅਸੀਂ ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ ਮੈਂ ਉਹਦੀ ਚਲੋ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ, ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹਨਾ। ਪਰ ਉਦੋਂ ਚਲਾ ਗਿਆ ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੁੱਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ, ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਉਹ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ, ਸਿੱਧੂ ਨੇ 100 ਦਾ 100%, ਮੈਂ ਇਹ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਚ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹਣਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰੇ ਦਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਰੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ।
ਕਹੇ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕੈਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ, ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ ਮੈਂ ਕਿਹਾ ਉੱਥੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ, ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ ਮਾੜੀ ਮੋਟੀ, ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ ਹੁਣ, ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ, ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੇਖੋ, ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ ਉਹ ਗੱਲ? ਮੈਂ ਇੱਥੇ ਜਾ ਕੇ ਕੱਲ ਐਸਐਸਪੀ ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੇ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦਾ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਬੜਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਵੱਡੀ ਗੱਲ ਆ। ਹੋ ਜਾਣ ਦੇ ਫਿਰ ਕਿੱਡੀ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦਾ ਇੰਟਰਵਿਊ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਆਏ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ, ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਅਸੀਂ ਨਹੀਂ ਚਾਹੁੰਦੇ। ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਹੈ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SOIL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਵੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਤਾਂ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੇ ਵੀ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SOIL ਲਈ ਜਿਹੜਾ ਹੁਣ ਗਾਣਾ ਰਿਲੀਜ਼, ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦਾ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਿਹੜਾ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ। ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ। ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ, ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ।
ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ, ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ, ਠੀਕ ਹੈ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਟ ਲੋ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਆ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ, ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਜਿਹੜੀ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਆ ਪਿੰਡਾਂ 'ਚ, ਪਿੰਡ ਤੈਨੂੰ ਇਹਨੇ ਸਮਾਤੇ, ਪਿੰਡ ਨੇ ਸਮਾਏ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ, ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਆ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਝ ਕਰਾ ਰਹੀ ਹੈ, ਜਾਣ ਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦੇਣਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੋ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ, ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ, ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ? ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਹੈ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ।
ਇਹਨਾਂ ਨੇ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ, ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੁਲੇ ਇੱਕੋ ਹੀ ਹੁੰਦੇ ਨੇਗੇ, ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆਹ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ, ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਝੂੜੂ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ, ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਪੂਰਟੀਆਂ ਸਾਰੀਆਂ ਐਵੇਂ ਨਹੀਂ ਗਿਆ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ, ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਤੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ, ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ ਪੱਕਾ, ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆਹ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ, ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ, ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ
ਜਦੋਂ ਕਾਂਗਰਸ ਜੁਆਇਨ ਕਰੀ ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ, ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਵੀ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਜਿਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ? ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਆ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ, ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ। ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮੱਲਾ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ, ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ। ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹੈ ਨਾ। ਪਰ ਉਦੋਂ ਚਲਿਆ ਗਿਆ, ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੁੱਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ, ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ, ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸੇ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ, ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ। ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ। ਸਿੱਧੂ ਨੇ 100 ਦਾ 100%, ਮੈਂ ਇਹ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ
ਜਦੋਂ ਕੁਲਵੀਰ ਜ਼ਿਲ੍ਹੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ। ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ ਹੋ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹਣਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ, ਮੈਂ ਕਿਹਾ ਉੱਤੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ, ਮਾੜੀ ਮੋਟੀ ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ? ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ? ਉਹ ਗੱਲ ਮੈਂ ਇੱਥੇ ਜਾ ਕੇ ਕੱਲ SSP ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦਾ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਵੀ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਬੜਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਹੋ ਜਾਣਦੇ ਫਿਰ ਕਿੱਡੀ ਕੁ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਇਹ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕੋਈ ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਪਰਾਂ ਲੈ ਜਾਓ। ਅਸੀਂ ਨਹੀਂ ਚਾਹੁੰਦੇ, ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦਿਖ ਰਿਹਾ। ਸਾਡਾ ਇਹ
ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਐਂ ਕਰਨਾ ਚਾਹੁੰਦੇ ਹਾਂ, ਅਸੀਂ ਉਹਦੀ ਗਲਤੀ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਹੈ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SYL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਬੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਜਾਂਦਾ, ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੂੰ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SYL ਜਿਹੜਾ ਹੁਣ ਗਾਣਾ ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦੇ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਦਾ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ, ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ, ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ, ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ। ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ। ਠੀਕ ਹੈ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਟ ਲਓ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਆ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣਬੁੱਝ ਕੇ ਕਰਾਇਆ ਗਿਆ ਇਹਨਾਂ ਨੇ, ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ। ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਜਿਹੜੀ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਆਹ ਪਿੰਡਾਂ 'ਚ ਆਹ ਪਿੰਡ ਤੈਨੂੰ ਇਹਨੇ ਸਮਾਤੇ, ਆਹ ਪਿੰਡ ਨੇ ਸਮਾਤੇ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਆ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ।
ਇਹ ਜਿਹੜੇ ਆਪਣੇ ਨੇਗੇ ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ, ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਛ ਕਰਾ ਰਹੀ ਹੈ, ਜਾਣਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦਿੰਦਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੇ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ ਨੌਜਵਾਨ ਸਾਡੇ ਪਿੰਡਾਂ ਦੇ, ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਇਹ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਆ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਦੀ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੁਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਹੁੰਦੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਨੂੰ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਝੂੜ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ, ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਸਾਰੀਆਂ ਐਵੇਂ ਨਹੀਂ ਗੀਆਂ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਦੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ 'ਚ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊਆਂ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆ ਚੀਜ਼ ਦਾ ਜਵਾਬ ਦਿਓ ਮੇਰੀ ਦਾ।
ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ, ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਂ ਉਹਨੂੰ ਬਾਈ ਨੂੰ ਕਹਿੰਦੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਅੱਜ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। 1-2 ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਜਿਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹ ਤੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ 1-2 ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਇਹੀ ਕੈਪਟਨ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ। ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ। ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ, ਉਹ ਕਿਸੇ ਦਾ ਤਾਂ ਘਰੇ ਨਹੀਂ ਸੀ ਜਾਂਦਾ, ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹੈ ਨਾ। ਪਰ ਉਦੋਂ ਚਲਾ ਗਿਆ, ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ,
ਜਦੋਂ ਕਿ ਗੱਲ ਨੌਜਵਾਨ ਬਾਹਰ ਕੂਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਇਹ ਗੱਲ ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜੇ ਮਾਨ ਸਾਹਿਬ ਨੇ ਧਰਨਾ ਲਾਤਾ ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ, ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਆਪਣੀ ਕੌਮ ਦੀ, ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ, ਸਿੱਧੂ ਨੇ 100 ਦਾ 100%, ਮੈਂ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੇ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ। ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ ਹੋ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹਣਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰੇ ਦਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਮੈਨੂੰ, ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ, ਮੈਂ ਕਿਹਾ ਉੱਥੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ ਮਾੜੀ ਮੋਟੀ, ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ? ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ ਉਹ ਗੱਲ?
ਮੈਂ ਇੱਥੇ ਜਾ ਕੇ ਕੱਲ ਐਸਐਸਪੀ ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦੇ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਅੱਜ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਵੱਡਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਹੋ ਜਾਣ ਦੇ ਫਿਰ ਕਿੱਡੀ ਕੁ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਇਹ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਅਸੀਂ ਨਹੀਂ ਚਾਹੁੰਦੇ। ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਆ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SOIL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਵੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਜਾਂਦਾ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੇ ਵੀ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SOIL ਜਿਹੜਾ ਹੁਣ ਗਾਣਾ ਰਿਲੀਜ਼ ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦੇ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ। ਸਰਕਾਰ ਡਿੱਗੂਗੀ, ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ। ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ। ਠੀਕ ਹੈ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਦੋਂ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਕ ਲਓ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਹੈ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ।
ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ, ਇਹਨਾਂ ਨੇ ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਆਹ ਜਿਹੜੀ ਆਹ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨੇਗੀਆਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਆਹ ਪਿੰਡਾਂ 'ਚ ਆਹ ਪਿੰਡ ਤੈਨੂੰ ਇਹਨੇ ਸਮਾਤੇ, ਆਹ ਪਿੰਡ ਇਹਨੇ ਸਮਾਤੇ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਇੱਥੇ ਆ ਜਾਂਦੀ ਹੈ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ, ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਝ ਕਰਾ ਰਹੀ ਹੈ, ਜਾਣਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦਿੰਦਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੋ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ, ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਇਹ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ, ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਆ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਦੀ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਦੇ ਇਹ ਤੋਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੋਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਹੁੰਦੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬਾਹਲੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਨੂੰ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ। ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ
ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਪੂਰਟੀਆਂ ਸਾਰੀਆਂ ਐਵੇਂ ਨਹੀਂ ਗੀਆਂ। ਜੇ ਕਿਸੇ ਦਾ ਗੱਲ 'ਚ ਪਤਾ ਪਵਾਉਣਾ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਤੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਰਾਜਾ ਵੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਵੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ, ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊਆਂ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ। ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ। ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ। ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ, ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ, ਤੂੰ ਖੁਦ ਮੰਤਰੀ ਹੈ। ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ। ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਂ ਉਹਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਅੱਜ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ।
ਇੱਕ ਦੋ ਮਰਡਰ ਕੇਸ ਹੈ ਉਹਦੇ ਚ ਜਿਹਦੇ ਕੋਲੇ ਆ ਸਾਰੀ ਰਿਕਾਰਡਿੰਗ ਕਰਾਉਂਦਾ ਹੈ, ਸਾਰਾ ਕੁਝ ਕਹਿੰਦਾ ਜੀ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਤੇ ਇਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇ ਵਾਲਿਆਂ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਇਹੀ ਕੈਪਟਨ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ, ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਅਸੀਂ ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦੇਂਦਾ ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ, ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹਨਾ। ਪਰ ਉਦੋਂ ਚਲਾ ਗਿਆ ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੁੱਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ। ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਉਹ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ। ਸਿੱਧੂ ਨੇ 100 ਦਾ 100%, ਮੈਂ ਇਹ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹਣਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ।
ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ ਇਹ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ ਕਿਆ। ਦੂਜੀ ਚੀਜ਼ ਦਾ ਮੇਰੀ ਜਵਾਬ ਦੇ। ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ ਮੈਂ ਕਿਹਾ ਉੱਥੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ, ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ ਮਾੜੀ ਮੋਟੀ, ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ ਹੁਣ, ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੇਖੋ, ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ ਉਹ ਗੱਲ? ਮੈਂ ਇੱਥੇ ਜਾ ਕੇ ਕੱਲ ਐਸਐਸਪੀ ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦੇ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਵੱਡਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਵੱਡੀ ਗੱਲ ਆ। ਹੋ ਜਾਣ ਦੇ ਫਿਰ ਕਿੱਡੀ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਆਏ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ, ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕੋਈ ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਪਰਾਂ ਲੈ ਜਾਓ। ਅਸੀਂ ਨਹੀਂ ਚਾਹੁੰਦੇ, ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਹੈ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SYL ਆ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਬੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਤਾਂ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੂੰ ਵੀ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SYL ਜਿਹੜਾ ਹੁਣ ਗਾਣਾ ਰਿਲੀਜ਼, ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦਾ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ। ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ।
ਸਰਕਾਰ ਡਿੱਗੂਗੀ, ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ। ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟ੍ਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ, ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ, ਠੀਕ ਹੈ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਟ ਲੋ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਆ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ, ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਜਿਹੜੀ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਆ ਪਿੰਡਾਂ 'ਚ, ਆਹ ਪਿੰਡ ਤੈਨੂੰ ਇਹਨੇ ਸਮਾਤੇ, ਆਹ ਪਿੰਡ ਇਹਨੇ ਸਮਾਤੇ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ, ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਆ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਝ ਕਰਾ ਰਹੀ ਹੈ, ਜਾਣ ਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦੇਣਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੋ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ, ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ, ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ? ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ।
ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਹੈ। 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਨੇ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ, ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੁਲੇ ਇੱਕੋ ਹੀ ਹੁੰਦੇ ਨੇਗੇ, ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆਹ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਤੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨੂੰ ਇੰਨੀ ਕੁ ਜ਼ਿਆਦਾ ਪਿਆਰੀ ਹੁੰਦੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਝੂੜੂ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ, ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਪੂਰਟੀਆਂ ਸਾਰੀਆਂ ਐਵੇਂ ਨਹੀਂ ਗਿਆ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਤੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ, ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ ਪੱਕਾ, ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆਹ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ। ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ, ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ।
ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪੀ ਇਸ ਗੱਲ ਦਾ ਪਤਾ ਲੱਗ ਜਾਣਾ, ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ, ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ, ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ, ਮੈਨੂੰ ਇਹ ਵੀ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਜਿਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ, ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਆ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ, ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ। ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮੱਲਾ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ, ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ। ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹੈ ਨਾ। ਪਰ ਉਦੋਂ ਚਲਾ ਗਿਆ, ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੁੱਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ, ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ, ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੇ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸੇ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ, ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ। ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ,
ਹੁਣ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ। ਸਿੱਧੂ ਨੇ 100 ਦਾ 100% ਮੈਂ ਇਹ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ। ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ ਹੋ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹਣਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਮੈਨੂੰ, ਇਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਰੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਰੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ, ਮੈਂ ਕਿਹਾ ਉੱਤੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ, ਮਾੜੀ ਮੋਟੀ ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ? ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ? ਉਹ ਗੱਲ ਮੈਂ ਇੱਥੇ ਜਾ ਕੇ ਕੱਲ SSP ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ 'ਚ ਫਿਰ ਉਹਦਾ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਵੱਡਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਹੋ ਜਾਣਦੇ ਫਿਰ ਕਿੱਡੀ ਕੁ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ,
ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ, ਮੈਨੂੰ ਸਭ ਇਹ ਪੁੱਛਦੇ ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ, ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕੋਈ ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਪਰਾਂ ਲੈ ਜਾਓ, ਅਸੀਂ ਨਹੀਂ ਚਾਹੁੰਦੇ, ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਐਂ ਕਰਨਾ ਚਾਹੁੰਦੇ ਹਾਂ, ਅਸੀਂ ਉਹਦੀ ਗਲਤੀ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਹੈ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SYL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਬੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਜਾਂਦਾ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੂੰ ਉਹਦੇ ਵਿੱਚ ਝਾੜਿਆ ਹੋਇਆ ਜਿਹੜਾ SYL ਜਿਹੜਾ ਹੁਣ ਗਾਣਾ ਰਿਲੀਜ਼ ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਹਦੀ ਮਾਂ ਪਿਓ ਦੇ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੀ ਜਿਹੀ ਹਿੰਮਤ ਦਾ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ, ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ, ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ, ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ, ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ। ਠੀਕ ਹੈ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਟ ਲਓ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਆ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ, ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਆਹ ਜਿਹੜੀ ਆਹ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਆਹ ਪਿੰਡਾਂ 'ਚ ਆਹ ਪਿੰਡ ਤੈਨੂੰ ਇਹਨੇ ਸਮਾਤੇ, ਆਹ ਪਿੰਡ ਨੇ ਸਮਾਤੇ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਆ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ,
ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਛ ਕਰਾ ਰਹੀ ਹੈ, ਜਾਣਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦਿੰਦਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੇ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਇਹ ਥੋੜੇ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਆ। 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਦੀ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੋਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨਾਂ ਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਹੁੰਦੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਨੂੰ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਝੂੜ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ। ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਸਾਰੀਆਂ ਐਵੇਂ ਨਹੀਂ ਗੀਆਂ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਦੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ 'ਚ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ।
ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊਆਂ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ, ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ, ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ, ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਂ ਉਹਨੂੰ ਬਾਈ ਨੂੰ ਕਹਿੰਦੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਜਿਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹ ਤੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ। ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ।
ਇਹ ਪੰਜਾਬ ਦੀ ਰਾਜਨੀਤੀ ਹੈ। ਅਸੀਂ ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ ਮੈਂ ਉਹਦੀ ਚਲੋ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦੇਂਦਾ ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ, ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹਨਾ। ਪਰ ਉਦੋਂ ਚਲਾ ਗਿਆ ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੂਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਇਹ ਗੱਲ ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ 1 ਦਿਨ ਪਹਿਲਾਂ ਸੰਸਕਾਰ ਤੋਂ ਪਹਿਲਾਂ, ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜੇ ਮਾਨ ਸਾਹਿਬ ਨੇ ਧਰਨਾ ਲਾਤਾ ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ, ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ, ਸਿੱਧੂ ਨੇ 100 ਦਾ 100% ਮੈਂ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ। ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ ਹੋ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹੁੰਦਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰੇ ਦਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕੈਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ ਮੈਂ ਕਿਹਾ ਉੱਤੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇਗੀਆਂ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ, ਮਾੜੀ ਮੋਟੀ ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ? ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ।
ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ? ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ? ਉਹ ਗੱਲ ਮੈਂ ਇੱਥੇ ਜਾ ਕੇ ਕੱਲ ਐਸਐਸਪੀ ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦਾ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਅੱਜ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਬੜਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਹੋ ਜਾਣ ਦੇ ਫਿਰ ਕਿੱਡੀ ਕੁ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਇਹ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਅਸੀਂ ਨਹੀਂ ਚਾਹੁੰਦੇ। ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਆ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SYL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਵੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਤਾਂ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੇ ਵੀ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SYL ਜਿਹੜਾ ਹੁਣ ਗਾਣਾ ਰਿਲੀਜ਼ ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦੇ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ। ਸਰਕਾਰ ਡਿੱਗੂਗੀ, ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ। ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ। ਠੀਕ ਹੈ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਇਹਦੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ।
ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਉਹ ਕਾਂਗਰਸ ਨੂੰ ਚੱਟ ਲਓ, ਜਿਹੜੀ ਕਾਂਗਰਸ ਨੇ ਸਾਡਾ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਹੈ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ, ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਆਹ ਜਿਹੜੀ ਆਹ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆਹ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਆਹ ਪਿੰਡਾਂ 'ਚ ਆਹ ਪਿੰਡ ਤੈਨੂੰ ਇਹਨੇ ਸਮਾਤੇ, ਆਹ ਪਿੰਡ ਨੇ ਸਮਾਏ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਹੈ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਛ ਕਰਾ ਰਹੀ ਹੈ, ਜਾਣ ਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦਿੰਦਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੋ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ, ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਇਹ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ, ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ? ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਆ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਦੀ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੋਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਹੁੰਦੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਹੈ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਨੂੰ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ।
ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਝੂੜ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ, ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਪੂਰਟੀਆਂ ਸਾਰੀਆਂ ਐਵੇਂ ਨਹੀਂ ਗਿਆ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਦੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ। ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ 'ਚ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊਆਂ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ ਪੱਕਾ, ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ। ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ। ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ,
ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ? ਮੈਂ ਉਹਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਤੇ ਇਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ? ਪੰਜਾਬ ਹੈਜ਼ ਗਰੋਨ, ਛੋਟੇ ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ, ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ, ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦੇਂਦਾ, ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ। ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹਨਾ। ਪਰ ਉਦੋਂ ਚਲਾ ਗਿਆ, ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ। ਜਦੋਂ ਕਿ ਗੱਲ ਨੌਜਵਾਨ ਬਾਹਰ ਕੂਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ, ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ, ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ, ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸੇ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ, ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ। ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਉਹ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ, ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ। ਸਿੱਧੂ ਨੇ 100 ਦਾ 100%, ਮੈਂ ਇਹ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ, ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ, ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹੁੰਦਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰੇ ਦਾ ਇਹ ਜਵਾਬ ਦੇ ਦੇ ਕਿ ਸਿੱਧੂ
ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ ਇਹ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ ਕਹਿ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ। ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ ਇਨਸਾਫ ਲਈ। ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ। ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ। ਹੁਣ ਬਹਿ ਜਾਓ ਸਾਰੇ, ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ ਮੈਂ ਕਿਹਾ ਉੱਤੇ ਟੈਂਟ ਲਾ ਦਈਏ। ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ ਮਾੜੀ ਮੋਟੀ, ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ ਹੁਣ? ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ। ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੇਖੋ, ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ? ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ? ਉਹ ਗੱਲ ਮੈਂ ਇੱਥੇ ਜਾ ਕੇ ਕੱਲ ਐਸਐਸਪੀ ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ। ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦੇ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਬੜਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਵੱਡੀ ਗੱਲ ਆ। ਹੋ ਜਾਣਦੇ ਫਿਰ ਕਿੱਡੀ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਆਏ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਅਸੀਂ ਨਹੀਂ ਚਾਹੁੰਦੇ। ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਆ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SYL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਬੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਤਾਂ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੂੰ ਵੀ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SYL ਜਿਹੜਾ ਹੁਣ ਗਾਣਾ ਰਿਲੀਜ਼, ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦਾ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ।
ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੀ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਿਹੜਾ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ। ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ। ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ, ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ, ਠੀਕ ਹੈ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ। ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਟ ਲੋ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਆ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ। ਇਹਨਾਂ ਨੇ ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ। ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਜਿਹੜੀ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਪਿੰਡਾਂ 'ਚ ਪਿੰਡ ਤੈਨੂੰ ਇਹਨੇ ਸਮਾਤੇ, ਪਿੰਡ ਨੇ ਸਮਾਏ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਆ ਵੀ ਰਾਜਨੀਤੀ ਕਰੀਏ। ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ। ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਛ ਕਰਾ ਰਹੀ ਹੈ, ਜਾਣ ਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦੇਣਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੋ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ, ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ, ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ? ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ
ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਆ ਇਹਨੇ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਹੈ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਨੇ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੁਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆਹ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨਾਂ ਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਨੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਝੂੜੂ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ। ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਸਾਰੀਆਂ ਐਵੇਂ ਨਹੀਂ ਗਿਆ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਤੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ, ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ 'ਚ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆਹ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ। ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ ਸਾਡੇ
ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਵੀ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਜਿਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਆ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ, ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ। ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮੱਲਾ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ, ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ। ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹੈ ਨਾ। ਪਰ ਉਦੋਂ ਚਲਾ ਗਿਆ, ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ। ਜਦੋਂ ਕਿ ਗੱਲ ਨੌਜਵਾਨ ਬਾਹਰ ਕੁੱਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ, ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ, ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸੇ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ, ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ,
ਸਿੱਧੂ ਪੂਰੀ ਦੁਨੀਆ ਦਾ ਸੀਗਾ, ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂ ਪਾਕ ਦੀ ਗੱਲ ਕਰਦਾ ਸੀ ਨਾ, ਟੂ ਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ। ਸਿੱਧੂ ਨੇ 100 ਦਾ 100% ਮੈਂ ਇਹ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ ਹੋ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹਣਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਮੈਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ, ਮੈਂ ਕਿਹਾ ਉੱਥੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ, ਮਾੜੀ ਮੋਟੀ ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ? ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ? ਉਹ ਗੱਲ ਮੈਂ ਇੱਥੇ ਜਾ ਕੇ ਕੱਲ SSP ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੇ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦੇ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ?
ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਬੜਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਹੋ ਜਾਣ ਦੇ ਫਿਰ ਕਿੱਡੀ ਕੁ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ। ਮੈਨੂੰ ਸਭ ਇਹ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾ ਪਰਾਂ ਲੈ ਜਾਓ। ਅਸੀਂ ਨਹੀਂ ਚਾਹੁੰਦੇ, ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ ਹਾਂ, ਅਸੀਂ ਐਂ ਕਰਨਾ ਚਾਹੁੰਦੇ ਹਾਂ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਹੈ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SYL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਬੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਜਾਂਦਾ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੇ ਉਹਦੇ ਵਿੱਚ ਝਾੜਿਆ ਹੋਇਆ ਜਿਹੜਾ SYL ਜਿਹੜਾ ਹੁਣ ਗਾਣਾ ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਹਦੀ ਮਾਂ ਪਿਓ ਦੇ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ। ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ। ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ, ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ। ਠੀਕ ਹੈ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਪਹਿਲਾਂ ਜਦੋਂ ਦੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ। ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਟ ਲਓ, ਜਿਹੜੀ ਕਾਂਗਰਸ ਨੇ ਸਾਡਾ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਹੈ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ। ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ। ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਜਿਹੜੀ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਪਿੰਡਾਂ 'ਚ ਪਿੰਡ ਤੈਨੂੰ ਇਹਨੇ ਸਮਾਤੇ, ਪਿੰਡ ਨੇ ਸਮਾਏ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ,
ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਆ ਕੀ ਤੁਸੀਂ ਇੱਕ ਐਮਐਲਏ ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਇੱਥੇ ਆ ਜਾਂਦੀ ਹੈ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਮੌਕਾ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ, ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਝ ਕਰਾ ਰਹੀ ਹੈ, ਜਾਣਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦਿੰਦਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੇ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ ਨੌਜਵਾਨ ਸਾਡੇ ਪਿੰਡਾਂ ਦੇ, ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਇਹ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ ਉਹਨੂੰ ਜਿੱਧਰ ਪਾਸੇ ਮਰਜੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਆ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਦੀ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਤੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੁਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਹੁੰਦੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਨੂੰ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ। ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਸਾਰੀਆਂ ਐਵੇਂ ਨਹੀਂ ਗੀਆਂ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਦੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ, ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ। ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ
ਖੜ ਸਿਧਾਂਤਾਂ ਤੇ ਖੜ, ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ। ਰਾਜਾ ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ, ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ, ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ, ਸਟੈਂਡ ਲੈ, ਦੇ ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ 'ਚ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ ਤੇਰੀ ਘਰ ਵਾਲੀ ਵੀ, ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊਆਂ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ, ਦੇਖ ਲਓ। ਆਹ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ, ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ, ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ, ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਂ ਉਹਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। 1-2 ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਜਿਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿਹੋ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ।
ਸਾਰਿਆਂ ਦੇ ਇਹ ਬਿਆਨ ਸੀ, ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹ ਤੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਫਿਰ ਕਾਂਗਰਸ ਨੇ ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਆ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਇਹੀ ਕੈਪਟਨ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ, ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਅਸੀਂ ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ ਮੈਂ ਉਹਦੀ ਚਲੋ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦੇਂਦਾ ਉਹ ਕਿਸੇ ਦਾ ਤਾਂ ਘਰੇ ਨਹੀਂ ਸੀ ਜਾਂਦਾ, ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹਨਾ। ਪਰ ਉਦੋਂ ਚਲਾ ਗਿਆ ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੁੱਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਇਹ ਗੱਲ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੇ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸੇ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ, ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਆਪਣੀ ਕੌਮ ਦੀ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ, ਸਿੱਧੂ ਨੇ 100 ਦਾ 100%, ਮੈਂ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ, ਉਹ ਉਹਨਾਂ ਤੇ ਰਾਜ ਕਰਦਾ ਰਿਹਾ, ਤੁਸੀਂ ਉੱਥੇ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹੁੰਦਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰੇ ਦਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਰੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕੈਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ
ਬੈਠ ਕੇ ਦਿਖਾਓ ਇਹ ਜੀ ਗਰਮੀ ਦੇ ਵਿੱਚ। ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ, ਮੈਂ ਕਿਹਾ ਉੱਤੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ, ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ ਮਾੜੀ ਮੋਟੀ, ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ ਹੁਣ, ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੇਖੋ, ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ, ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ? ਪਹਿਲਾਂ ਨਹੀਂ ਸੀ ਤੁਹਾਨੂੰ? ਉਹ ਯਾਦ ਉਹ ਗੱਲ? ਮੈਂ ਇੱਥੇ ਜਾ ਕੇ ਕੱਲ ਐਸਐਸਪੀ ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਨਾਂ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਅੱਜ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ? ਜੇ ਪੰਜਾਬ ਦਾ ਐਡਾ ਵੱਡਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ? ਹੋ ਜਾਣ ਦੇ ਫਿਰ ਕਿੱਡੀ ਕੁ ਵੱਡੀ ਗੱਲ ਆ? ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦੀਆਂ ਇੰਟਰਵਿਊਆਂ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਇਹ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਅਸੀਂ ਨਹੀਂ ਚਾਹੁੰਦੇ। ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦੇਖ ਰਿਹਾ। ਸਾਡਾ ਇਹ ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਆ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SOIL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਬੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਤਾਂ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੇ ਵੀ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SOIL ਲਈ ਜਿਹੜਾ ਹੁਣ ਗਾਣਾ ਰਿਲੀਜ਼, ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦੇ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਥਾਂ ਰੋਟੀਆਂ ਛੇਕਣੀਆਂ, ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੇ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ। ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ। ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ, ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ।
ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ, ਠੀਕ ਹੈ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਦੋਂ ਦੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ, ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੈਨੂੰ ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ, ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ। ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਉਹ ਕਾਂਗਰਸ ਨੂੰ ਚੱਟ ਲਓ, ਜਿਹੜੀ ਕਾਂਗਰਸ ਨੇ ਸਾਡਾ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਹੈ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ, ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੌ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਆਹ ਜਿਹੜੀ ਆਹ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆਹ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਆਹ ਪਿੰਡਾਂ 'ਚ ਆਹ ਪਿੰਡ ਤੈਨੂੰ ਇਹਨੇ ਸਮਾਤੇ, ਆਹ ਪਿੰਡ ਨੇ ਸਮਾਤੇ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨਿਆਂ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ, ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਹੈ ਵੀ ਰਾਜਨੀਤੀ ਕਰੀਏ, ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ, ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ, ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਆ ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਆ ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਆ ਮੜਾ ਥੱਲੇ ਕਰੋ। ਇਹ ਜਿਹੜੇ ਆਪਣੇ ਨੇਗੇ, ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਝ ਕਰਾ ਰਹੀ ਹੈ, ਜਾਣ ਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦੇਣਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੋ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ, ਨੌਜਵਾਨ ਸਾਡੇ ਪਿੰਡਾਂ ਦੇ। ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ, ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀਆਂ ਨੇ ਆਪਣੋ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ? ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਆ ਇਹਨੇ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਆ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਦੀ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ,
ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ, ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੋਲੇ ਇੱਕੋ ਹੀ ਹੁੰਦੇ ਨੇਗੇ, ਸਾਰਿਆਂ ਨੂੰ ਵੋਟਾਂ ਤੱਕ ਸੀਮਿਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆਹ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ, ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨਾਂ ਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਨੂੰ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝਾੜੂ ਝੂੜ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ, ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਪੋਟੀਆਂ ਸਾਰੀਆਂ ਐਵੇਂ ਨਹੀਂ ਗਿਆ। ਜੇ ਕਿਸੇ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਦੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ, ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ, ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ ਦੀ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀਆਂ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹੇ ਝੂਠਾ, ਜਾਂ ਉਹ ਕਹੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆਹ ਚੀਜ਼ ਦਾ ਜਵਾਬ ਦਿਓ ਮੇਰੀ ਦਾ। ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ। ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ। ਇੱਕ ਬੰਦਾ ਤੁਰ ਗਿਆ, ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ।
ਤੂੰ ਅੱਜ ਖੁਦ ਦਾ ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ ਵੀ ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ, ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਂ ਉਹਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਅੱਜ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਤੇ ਇਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇ ਵਾਲਿਆਂ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿ ਇਹੋ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ? ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ, ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ। ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹਨਾ। ਪਰ ਉਦੋਂ ਚਲਾ ਗਿਆ ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੂਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ, ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ, ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ, ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ। ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ, ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂਪਾਕ ਦੀ ਗੱਲ ਕਰਦਾ ਸੀ ਨਾ, ਟੂਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ, ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਉਹ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਇੱਥੋਂ ਦੇ ਕਰਕੇ ਮੇਰੀ ਗੱਲ ਨਹੀਂ ਹੋਈ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ। ਸਿੱਧੂ ਨੇ 100 ਦਾ 100%, ਮੈਂ ਇਹ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੋਂ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ
ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ, ਉਹਨੂੰ ਕੀ ਬੋਲਦਾ, ਕਹਿੰਦਾ ਇਸ ਤਾਂ ਕਾਂਗਰਸ ਦੀ, ਇਸ ਤਾਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ। ਅਸੀਂ ਉਹਨੂੰ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉਧਰ ਬਰਬਾਦੀ ਵੱਲ ਧੱਕਤਾ, ਹੁਣ ਫੇਰ ਤੁਸੀਂ ਉਧਰ ਨੂੰ ਉਹਨੂੰ ਦੁਬਾਰਾ ਫੇਰ ਉਹਦੇ ਰੋਟੀਆਂ ਸੇਕੀ ਜਾਂਦੇ ਹੋ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰੋ, ਦੁਨੀਆ ਤੇ ਰਾਜ ਕਰਦਾ ਹੈ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ ਤੇ ਰਾਜ ਕਰਦਾ ਹੈ, ਉਹ ਉਹਨਾਂ ਤੇ ਰਾਜ ਕਰਦਾ ਰਿਹਾ, ਤੁਸੀਂ ਉੱਥੇ ਹੀ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਵੜਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੈੱਡ ਬੋਡੀ ਧਰ ਕੇ, ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ। ਮੈਂ ਤੈਨੂੰ ਵੜਿੰਗ ਸਿੰਘ ਤੈਨੂੰ ਸਵਾਲ ਕਰਨਾ ਚਾਹਣਾ, ਮੇਰੇ 2 ਸਵਾਲਾਂ ਦੇ ਜਵਾਬ ਦੇ ਦੀ। ਇੱਕ ਤਾਂ ਸਵਾਲ ਦਾ ਮੇਰਾ ਇਹ ਜਵਾਬ ਦੇ ਦੇ ਕਿ ਸਿੱਧੂ ਇਸ ਟਾਈਮ ਸਿੱਧੂ ਹੁਣ ਵੀ ਕਹਿੰਦਾ ਕਿ ਮੈਂ ਸੰਤ ਜਰਨੈਲ ਸਿੰਘ ਨੂੰ ਆਪਣਾ ਹੀਰੋ ਮੰਨਦਾ। ਤੂੰ ਦੱਸ ਵੀ ਉਹਨੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ? ਤੂੰ ਸੰਤ ਜਰਨੈਲ ਸਿੰਘ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਸਾਰੀਆਂ ਗੱਲਾਂ ਮੈਂ ਕਹਿਣਾ, ਤੂੰ ਕਹਿਣਾ ਵੀ ਮੈਂ ਰਾਜਨੀਤੀ ਨਹੀਂ ਕਰਦਾ, ਤੂੰ ਕਹਿਣਾ ਵੀ ਮੇਰਾ ਭਰਾ ਹੈ, ਫਿਰ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦੇ ਵੀ ਤੂੰ ਸੰਤਾਂ ਨੂੰ ਹੀਰੋ ਮੰਨਦਾ ਜਾਂ ਨਾ ਮੰਨਦਾ। ਰਾਜਾ ਵੜਿੰਗ ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ, ਦੇਵੇ ਮੇਰੀ ਇਸ ਗੱਲ ਦਾ ਜਵਾਬ। ਜੇ ਤੇਰੇ 'ਚ ਹਿੰਮਤ ਆ ਤਾਂ ਕਹਿ ਮੀਡੀਆ ਦੇ ਵਿੱਚ ਵੀ ਜਿਵੇਂ ਸਿੱਧੂ ਚੱਲਦਾ ਸੀਗਾ ਮੈਂ ਵੀ ਉਵੇਂ ਚੱਲਦਾ, ਕਹਿ ਕੇ ਦਿਖਾ। ਸਾਲੇ ਰਾਜਨੀਤੀ ਕਰਨ ਦੇ ਤੁਲੇ ਹੋਏ ਨੇਗੇ, ਸਾਲੇ ਗੁੰਡੇ ਨੇ, ਸਾਰੇ ਗੁੰਡੇ ਨੇਗੇ, ਇਹਨਾਂ ਨੇ ਸਭ ਕੁਝ ਕਰਵਾਇਆ। ਕਹਿ ਫਿਰ ਚੱਲ ਉਹਦੇ ਫਲਸਫੇ ਤੇ। ਦੂਜੀ ਚੀਜ਼ ਦਾ ਮੇਰੀ ਦਾ ਜਵਾਬ ਦੇ, ਜੇ ਤੂੰ ਕਹਿਣਾ ਵੀ ਮੈਂ ਧਰਨਾ ਲਾਉਣਾ ਚਾਹੁੰਦਾ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕਾਇਮੀ ਕਰਨ ਜਾਣਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ, ਹੁਣ ਬਹਿ ਜਾਓ ਸਾਰੇ। ਜੇ ਤੁਹਾਨੂੰ ਹੁਣ ਮੁੜਕਾ ਆਉਂਦਾ ਬੈਠ ਕੇ ਦਿਖਾਓ। ਇਹ ਜੀ ਗਰਮੀ ਦੇ ਵਿੱਚ, ਆਹ ਗਰਮੀ ਦੇ ਦਿਨ ਸੀਗੇ ਜਦੋਂ ਅਸੀਂ ਮਾਨਸਾ ਚੌਂਕ ਦੇ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ, ਜਿੱਦਣ ਮੰਨ ਕੇ ਚੱਲ ਕਿਸਾਨੀ ਅੰਦੋਲਨ ਚੱਲਦਾ ਸੀਗਾ, ਧੁੱਪ, ਮੈਂ ਸਿੱਧੂ ਨੂੰ ਆਖਿਆ, ਮੈਂ ਕਿਹਾ ਉੱਥੇ ਟੈਂਟ ਲਾ ਦਈਏ, ਮੈਂ ਕਿਹਾ ਯਾਰ ਆਪਾਂ, ਮੈਂ ਕਿਹਾ ਇੰਨੇ ਲੋਕ ਕਿਵੇਂ ਖੜਨਗੇ? ਕਹਿੰਦਾ ਨਾ, ਕਹਿੰਦਾ ਗਰਮੀ ਦੇ ਵਿੱਚ ਹੀ ਖੜਾਂਗੇ, ਸਰੀਰ 'ਚੋਂ ਮੁੜਕਾ ਕੱਢ ਕੇ ਦਿਖਾਵਾਂਗੇ ਵੀ ਹਾਂ ਅਸੀਂ ਕਿਸਾਨਾਂ ਦੇ ਪੁੱਤਾਂ, ਹਾਂ ਅਸੀਂ ਪੰਜਾਬ ਦੇ ਪੁੱਤਾਂ, ਇਹ ਸੈਂਟਰ ਗਵਰਨਮੈਂਟ ਨੂੰ ਆਹ ਚੀਜ਼ ਦਿਖਾਵਾਂਗੇ। ਕਹਿੰਦਾ ਉੱਪਰ ਕੋਈ ਟੈਂਟ ਲਾਉਣ ਦੀ ਲੋੜ ਨਹੀਂ। ਜਿੱਦਣ ਮਾਨਸਾ ਚੌਂਕ ਦੇ ਵਿੱਚ ਪਹਿਲੀ ਵਾਰ ਧਰਨਾ ਲਾਇਆ, ਬੜੀਆਂ ਚੀਜ਼ਾਂ ਜੁੜੀਆਂ ਨੇ ਗਿਆ ਚੀਜ਼ਾਂ ਨੂੰ, ਕੱਲੀਆਂ ਰਾਜਨੀਤੀ, ਕੱਲੇ ਵੋਟਾਂ, ਬਸ ਆਹ ਚੀਜ਼ ਦਿਖਦੀ ਹੈ। ਉਹ ਤੁਹਾਨੂੰ ਸ਼ਰਮ ਕਰੋ ਮਾੜੀ ਮੋਟੀ, ਝੂਠੀਆਂ ਮੋਮਬੱਤੀਆਂ ਚੱਕੀ ਫਿਰਦੇ ਹੋ। ਉੱਥੇ ਕੀ ਕਰਦੇ ਨੇ? ਹੁਣ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਰੱਖੇ ਨੇਗੇ, ਅੱਜ ਸੰਗਰੂਰ ਦੇ ਵਿੱਚ ਰੱਖਿਆ ਹੋਇਆ, ਅੱਜ ਕਿਤੇ ਹੋਰ ਰੱਖਿਆ ਹੋਇਆ। ਆਹੀ ਚੀਜ਼ਾਂ ਨੇ ਤੁਹਾਡੇ ਕੋਲੇ। ਮੈਨੂੰ ਇੱਕ ਵੀ ਚੀਜ਼ ਦੇਖੋ, ਦੱਸੋ ਅੱਜ ਤੱਕ ਕਿਤੇ ਜਦੋਂ ਸੜਕਾਂ ਦੇ ਉੱਪਰ ਬਣਿਆ ਧਰਨੇ ਲਾਉਣੇ ਆ, ਮੋਮਬੱਤੀਆਂ ਨਾਲ ਕਿਤੇ ਇਨਸਾਫ ਮਿਲੇ ਨੇਗੇ? ਖੂਨ ਡੋਲਣਾ ਪੈਂਦਾ ਫੇਰ ਕਿਤੇ ਇਨਸਾਫ ਮਿਲਦੇ ਨੇ, ਫੇਰ ਕਿਤੇ ਜਾ ਕੇ ਹੱਕ ਮਿਲਦੇ ਨੇਗੇ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ, ਥੋੜੀ ਮੋਟੀ ਬਾਈ ਬਣ ਕੇ ਸ਼ਰਮ ਮੰਨ ਲਓ, ਥੋੜੀ ਮੋਟੀ ਸ਼ਰਮ ਮੰਨ ਲਓ। ਜਿਹੜੇ ਕਰੀਬੀ ਰਿਸ਼ਤੇਦਾਰ ਸੀਗੇ, ਕਰੀਬੀ ਬਜ਼ੁਰਗ ਸੀਗੇ ਜਿਹੜੇ ਉਹਨਾਂ ਦੇ ਪਿੰਡ ਦੇ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਤੁਸੀਂ, ਮੈਂ ਜਿੱਦਣ ਤੁਹਾਡਾ ਸਾਰਾ ਕੁਝ ਦੇਖਿਆ। ਅੱਜ ਵੀ ਜਿਹੜੀ ਰਾਜਨੀਤੀ, ਆਮ ਆਦਮੀ ਪਾਰਟੀ ਬੜੀ ਰਾਜਨੀਤੀ ਕਰ ਰਹੀ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹਣਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ, ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ? ਉਹ ਗੱਲ ਮੈਂ ਇੱਥੇ ਜਾ ਕੇ ਕੱਲ SSP ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਆ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ। ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ ਚ ਫਿਰ ਉਹਦੇ ਸਿਰਾਂ ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਿਕਿਉਰਿਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ। ਤੁਹਾਡੇ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਅੱਜ ਪ੍ਰਸ਼ਾਸਨ ਨੇ ਅੱਜ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ ਕਰੀਬੀ ਦੁੱਧ ਲੈ ਕੇ ਜਾਣਾ ਚਾਹੁੰਦੇ ਨੇ, ਕੋਈ ਅੰਦਰ ਦੁੱਖ ਸਾਂਝਾ ਕਰਨ ਜਾਣਾ ਚਾਹੁੰਦਾ, ਪੁਲਿਸ ਉਹਨੂੰ ਨਹੀਂ ਅੰਦਰ ਜਾਣ ਦਿੰਦੀ, ਤਾਂ ਤੁਹਾਡਾ ਮੁੱਖ ਮੰਤਰੀ ਦਾ ਕੀ ਫਾਇਦਾ ਬਾਈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜੇ ਤੁਹਾਡਾ ਮੁੱਖ ਮੰਤਰੀ ਮਰ ਜੂ ਤਾਂ ਕਿੱਡੀ ਵੱਡੀ ਗੱਲ ਆ। ਜੇ ਪੰਜਾਬ ਦਾ ਐਡਾ ਬੜਾ ਸਟਾਰ ਮਰ ਗਿਆ, ਜੇ ਮੁੱਖ ਮੰਤਰੀ ਦਾ ਅਟੈਕ ਹੋ ਜੂ ਤਾਂ ਕਿੱਡੀ ਵੱਡੀ ਗੱਲ ਆ। ਹੋ ਜਾਣਦੇ ਫਿਰ ਕਿੱਡੀ ਵੱਡੀ ਗੱਲ ਆ। ਮਰ ਗਿਆ ਤਾਂ ਮਰ ਗਿਆ ਸਹੀ। ਜੇ ਪੰਜਾਬ ਦਾ ਐਡਾ ਵੱਡਾ ਹੀਰਾ ਮਰ ਗਿਆ ਤਾਂ ਤੁਸੀਂ ਮੁੱਖ ਮੰਤਰੀ ਲਈ ਸਾਰਾ ਕੁਝ ਘੇਰੀ ਫਿਰਦੇ ਹੋ। ਹੈ ਥੋੜੀ ਮੋਟੀ ਇਹ ਜਿਹੜੀ ਰਾਜਨੀਤੀ ਹੈ, ਥੋੜੀ ਜੀ ਦੇਖ ਕੇ ਕਰ ਲਿਆ ਕਰੋ। ਸਾਰੀਆਂ ਜਿੰਨੀਆਂ ਵੀ ਪਾਰਟੀਆਂ ਕਰਦੇ ਹੋ, ਬੰਦੇ ਦੇ ਮਰੇ ਤੇ ਰਾਜਨੀਤੀ ਨਾ ਕਰਿਆ ਕਰੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਇੱਥੋਂ ਤੱਕ ਕਰਕੇ ਜਿੰਨੇ ਵੀ ਮੀਡੀਆ ਵਾਲੇ ਸੀਗੇ ਸਾਰਿਆਂ ਨੇ ਮੈਨੂੰ ਮੇਰੇ ਮੂੰਹ 'ਚੋਂ ਪੁੱਛਣਾ ਚਾਹਿਆ, ਸਿੱਧੂ ਨਾਲ ਤੇਰੇ ਆਪ ਸਭ ਨੂੰ ਪਤਾ ਵੀ ਜੇ ਕੀ ਸੰਬੰਧ ਸੀਗੇ। ਜਿੰਨੇ ਵੀ ਮੀਡੀਆ ਵਾਲੇ ਅੱਜ ਜਿੱਡੇ ਵੀ ਪੱਤਰਕਾਰ ਹੁਣ ਸਿੱਧੂ ਦਾ ਇੰਟਰਵਿਊ ਕਰਕੇ ਲੈ ਕੇ ਨੇ, ਸਾਰੇ ਪੁੱਛਦੇ ਹੁੰਦੇ ਬਾਈ ਅਸੀਂ ਚਲੇ ਜਾਈਏ ਉੱਥੇ? ਮੈਨੂੰ ਸਭ ਆਏ ਪੁੱਛਦੇ, ਸਾਰੇ ਮੈਨੂੰ ਫੋਨ ਕਰਦੇ ਰਹੇ ਨੇ ਪਹਿਲਾਂ। ਸਭ ਨੂੰ ਪਤਾ ਵੀ ਇਹਦੇ ਕੀ ਸੰਬੰਧ ਸੀ। ਮੈਂ ਕਿਹਾ ਉਹਦਾ ਬਾਈ ਬਣ ਕੇ ਮੈਕ ਜਾਂ ਪਰਾਂ ਲੈ ਜਾਓ, ਅਸੀਂ ਨਹੀਂ ਚਾਹੁੰਦੇ। ਜੋ ਕੁਝ ਹੋਇਆ ਪ੍ਰਮਾਤਮਾ ਨੂੰ ਸਭ ਨੂੰ ਦਿਖ ਰਿਹਾ। ਸਾਡਾ ਇਹ
ਅਸੀਂ ਦੱਸਣਾ ਚਾਹੁੰਦੇ, ਅਸੀਂ ਐਂ ਕਰਨਾ ਚਾਹੁੰਦੇ, ਅਸੀਂ ਉਹਦੀ ਗਲਤੀ, ਅਸੀਂ ਉਹਦੀ ਗਲਤੀ ਹੈ। ਸਾਰਾ ਕੁਝ ਇਹ ਚਰਿੱਤਰਬਾਜ਼ੀ ਹੁੰਦੀ ਹੈ, ਸਾਰਾ ਕੁਝ ਪਖੰਡਬਾਜ਼ੀ ਹੁੰਦੀ ਹੈ ਵੀ ਕਿਵੇਂ ਕਰ ਰਹੇ ਨੇਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਹਜੇ ਵੀ ਜਿਹੜੇ ਕਾਂਗਰਸੀ ਇਹ ਗੱਲਾਂ ਕਰ ਰਹੇ ਨੇ ਨਾ, ਬਹੁਤ ਸਾਰੀਆਂ ਹਜੇ ਵੀ ਉਹਨਾਂ ਦੇ ਪਰਿਵਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਵੀ ਉੱਥੇ ਸੰਗਰੂਰ ਤੋਂ ਜਿਮਣੀ ਚੋਣ ਲੜਾ ਦਈਏ। ਥੋੜੀ ਮੋਟੀ ਸ਼ਰਮ ਕਰ ਲਓ। ਉਹ ਦੁਨੀਆ ਉਹਨੂੰ ਪਿਆਰ ਕਰਦੀ ਆ, ਉਹਨੂੰ ਸਿੱਖ ਕੌਮ ਪਿਆਰ ਕਰਦੀ ਆ। ਸਿੱਖੀ ਵਿੱਚ ਜਿਹੜੀ ਸਿੱਖੀ ਉਹਦੇ ਵਿੱਚ ਮੈਂ ਦੇਖੀ ਆ, ਮੈਨੂੰ ਉਸ ਚੀਜ਼ ਦਾ ਪਤਾ ਹੈ। ਠੀਕ ਹੈ, ਤੁਸੀਂ ਆਪਣੀ ਇੰਦਰਾ ਗਾਂਧੀ ਨੂੰ ਮਾਂ ਮੰਨਦੇ ਹੋ, ਤੁਸੀਂ ਜੋ ਕੁਝ ਉਹਨੂੰ ਭਰਮਾ ਲਿਆ ਉਹ ਵੱਖਰੀ ਗੱਲ ਹੈ। ਉਹ ਪਰ ਇੰਦਰਾ ਗਾਂਧੀ ਨੂੰ ਕੀ ਸੋਚਦਾ ਸੀਗਾ, ਉਹ ਜਿਹੜਾ ਕਾਲ ਤਖਤ ਤੇ ਅਟੈਕ ਹੋਇਆ ਉਹਨੂੰ ਕੀ ਸੋਚਦਾ ਸੀ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਉਹ ਕਿਵੇਂ ਜਿਹੜਾ SYL ਲਾ ਰਹੀ ਹੈ, ਕੀ ਕੁਝ ਉਹਦੇ ਵਿੱਚ ਉਹਨੇ ਲਿਖਿਆ ਹੋਇਆ। ਤੁਹਾਡੀ ਇੰਦਰਾ ਗਾਂਧੀ ਦਾ ਵੀ ਉਹਨੇ ਬੇਰਵਾ ਪਾਇਆ, ਉਸ ਦੇ ਵਿੱਚ ਕੱਟ ਦਿੱਤਾ ਤਾਂ ਵੱਖਰੀ ਗੱਲ। ਤੁਹਾਡੀ ਇੰਦਰਾ ਗਾਂਧੀ ਨੂੰ ਵੀ ਉਹਦੇ ਵਿੱਚ ਝਾੜਿਆ ਹੋਇਆ, ਜਿਹੜਾ SYL ਲਈ ਜਿਹੜਾ ਹੁਣ ਗਾਣਾ ਰਿਲੀਜ਼, ਜਿਹੜਾ ਰਿਕਾਰਡ ਹੋਇਆ ਪਿਆ, ਹੋ ਸਕਦਾ ਵੀ ਉਹ ਰਿਲੀਜ਼ ਹੋਵੇ। ਥੋੜੀ ਮੋਟੀ ਬਾਈ ਬਣ ਕੇ ਕਿਸੇ ਦੀ ਮਾਂ ਪਿਓ ਦਾ ਸ਼ਰਮ, ਮਾਂ ਪਿਓ ਆ ਕਿਸੇ ਦਾ, ਉਹਨੂੰ ਪੁੱਛ ਲਓ ਵੀ ਉਹਦਾ ਮਾਂ ਪਿਓ ਦਾ ਦੁੱਖ ਕੀ ਹੈ। ਹਰ ਇੱਕ ਥਾਂ ਰੋਟੀਆਂ ਛੇਕਣੀਆਂ ਐ ਕਰਨੀਆਂ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ, ਕਿਤੇ ਉੱਥੇ ਮੋਮਬੱਤੀਆਂ ਚੱਕ ਕੇ ਵਾਗੇ। ਜੇ ਥੋੜੀ ਜਿਹੀ ਹਿੰਮਤ ਆ ਕੁਝ ਕਰਕੇ ਦਿਖਾਓ। ਇਹ ਤਾਂ ਵੈਸੇ ਹੀ ਅੱਜ ਮੈਨੂੰ ਲੱਗਦਾ ਅੱਜ ਸਾਰਾ ਕੁਝ ਕਲੀਅਰ ਹੋ ਜਾਣਾ। ਅੱਜ ਜਾਂ ਕੱਲ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਬੰਦਿਆਂ ਦਾ ਉਹ ਜਿਹੜਾ ਟਰੇਸ ਉਹ ਕਰ ਲੈਣਾ, ਕਿਉਂਕਿ ਸਰਕਾਰ ਨੂੰ ਪਤਾ ਹੈ ਜੇ ਬੰਦੇ ਨਾ ਟਰੇਸ ਕਰੇ, ਜੇ ਬੰਦੇ ਨਾ ਫੜੇ, ਸਰਕਾਰ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਪਤਾ ਵੀ ਸਰਕਾਰ ਡਿੱਗੂਗੀ, ਇਹ ਚੀਜ਼ ਦਾ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ। ਅੱਜ ਦੇ ਕੱਲ ਦੇ ਵਿੱਚ ਇਹ ਸਾਰਾ ਕੁਝ ਹੋ ਜਾਣਾ ਹੈ। ਸਰਕਾਰ ਡਿੱਗੂਗੀ, ਇੱਥੇ ਤੱਕ ਇਹ ਮਸਲਾ ਪਹੁੰਚਿਆ ਪਿਆ। ਭਗਵੰਤ ਮਾਨ ਦੀ ਕੁਰਸੀ ਜਾਊਗੀ ਜੇ ਬੰਦੇ ਨਾ ਟਰੇਸ ਕਰੇ। ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇੰਨਾ ਰੋਹ ਹੈ ਕਿ ਦੁਨੀਆ ਜਿਹਨੂੰ ਪਿਆਰ ਕਰਦੀ ਸੀ ਉਹ ਦੁਨੀਆ ਦੇ ਵਿੱਚ ਚਲਾ ਗਿਆ। ਅੱਜ ਦੇ ਕੱਲ ਦੇ ਵਿੱਚ ਤੁਸੀਂ, ਮੈਂ ਤੁਹਾਡੇ ਨਾਲ ਮੇਰੀ ਗੱਲ ਰਿਕਾਰਡ ਕਰ ਲਿਓ, ਮੇਰੀ ਗੱਲ ਨੋਟ ਕਰ ਲਿਓ। ਅੱਜ ਦੇ ਕੱਲ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਪ੍ਰਸ਼ਾਸਨ ਨੂੰ ਪ੍ਰੈਸ ਕਾਨਫਰੰਸ ਕਰਨੀ ਪੈਣੀ ਆ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਅੱਜ ਜਿਹੜੀ ਮੈਂ ਤੁਹਾਨੂੰ ਆ ਗੱਲ ਕਹਿਤੀ ਨਾ, ਕਿਉਂਕਿ ਪਤਾ ਮੁੱਖ ਮੰਤਰੀ ਨੂੰ ਕਿ ਮੇਰੀ ਕੁਰਸੀ ਜਾਊਗੀ, ਪਤਾ ਇਸ ਚੀਜ਼ ਦਾ ਚੰਗੀ ਤਰ੍ਹਾਂ। ਇਸ ਕਰਕੇ ਬਾਈ ਬਣ ਕੇ ਜੇ ਰਾਜਨੀਤੀ ਕਰਨੀ ਹੁੰਦੀ ਹੈ ਨਾ, ਇਸ ਚੀਜ਼ ਤੋਂ ਥੋੜਾ ਜਿਹਾ ਪਰਾਂ ਰਿਹਾ ਕਰੋ। ਤੁਹਾਨੂੰ ਇਹ ਹੁੰਦਾ ਵੀ ਇੰਨੀ ਪੰਜਾਬ ਦੀ ਰਾਜਨੀਤੀ ਮਾੜੀ ਹੋ ਗਈ ਕਿ ਪੰਜਾਬ ਦੇ ਵਿੱਚ ਕੋਈ ਅਮਨ ਸ਼ਾਂਤੀ ਦੇ ਚੱਕਰ ਤਾਂ ਹੈ ਨਹੀਂਗਾ। ਹਰ ਇੱਕ ਨੂੰ ਇਹ ਹੁੰਦਾ ਵੀ ਅਸੀਂ ਰਾਜਨੀਤੀ ਕਰੀਏ, ਇੱਥੇ ਵੋਟਾਂ ਬਣਨਗੀਆਂ, ਆਹ ਗੱਲ ਤੇ ਵੋਟਾਂ ਬਣਨਗੀਆਂ, ਅਸੀਂ ਇਹਨੂੰ ਘੇਰੋ। ਮੈਂ ਮੰਨਦਾ ਭਗਵੰਤ ਦੀ ਗਲਤੀ ਰਹੀ ਆ ਬਹੁਤ ਵੱਡੀ, ਪਰ ਥੋੜੀ ਮੋਟੀ ਸ਼ਰਮ ਕਰੋ ਬਾਈ ਬਣ ਕੇ। ਠੀਕ ਹੈ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰਦੇ ਆ, ਜਿੰਨੀਆਂ ਵੀ ਤੁਸੀਂ ਵੋਟਾਂ ਛੇਕ ਰਹੇ ਹੋ, ਆਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੈਂਗਸਟਰ ਕਹਿੰਦਾ ਸੀ ਨਾ, ਜਦੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਇਹੀ ਕੈਪਟਨ ਨੇ ਜਿਹੜੀ AK-47 ਚਲਾ ਕੇ ਇਹਨਾਂ ਦੇ ਮੁਲਾਜ਼ਮਾਂ ਨੇ ਵੀਡੀਓ ਬਣਾ ਕੇ ਇਹਨਾਂ ਨੇ ਵਾਇਰਲ ਕਰੀ ਸੀਗੀ। ਇਹੀ ਅਫਸਰਾਂ ਨੇ, ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਉਦੋਂ ਧੱਕਿਆ ਗਿਆ ਬੰਦੇ ਨੂੰ। ਇਸ ਦੇ ਵਿੱਚ ਜਾਣ ਬੁੱਝ ਕੇ ਵੀਡੀਓ ਬਣਾ ਕੇ ਉਦੋਂ ਕਰਿਆ ਗਿਆ। ਥੋੜੀ ਮੋਟੀ ਸ਼ਰਮ ਮੰਨ ਲਓ। ਮੇਰੇ ਨਾਲ ਬੜਾ ਗੁੱਸੇ ਹੁੰਦਾ, ਬੜਾ 2 ਮਹੀਨੇ ਮੇਰੇ ਨਾਲ ਗੁੱਸੇ ਹੋਇਆ। ਤੂੰ ਨਹੀਂ ਆਉਂਦਾ ਮੇਰਾ ਪ੍ਰਚਾਰ ਕਰਨ। ਮੈਨੂੰ ਨਾ ਸਾਰਿਆਂ ਦਾ ਪਤਾ, ਇਹਨਾਂ ਦੇ ਖਾਲੀ ਲਿਫਾਫਿਆਂ ਦਾ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ। ਖਾਲੀ ਲਿਫਾਫੇ ਨੇਗੇ ਇਹਨਾਂ ਕੋਲੇ, ਅੱਲੇ ਪੱਲੇ ਕੁਝ ਨਹੀਂ ਹੈਗਾ। ਰਾਜੂ ਰੂਜੇ ਬੜਿੰਗ ਵਰਗਿਆਂ ਕੋਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ, ਇਹਨਾਂ ਦਾ ਬਹੁਤ ਚੰਗੀ ਤਰ੍ਹਾਂ ਪਤਾ। ਇਹ ਖਾਲੀ ਲਿਫਾਫੇ ਨੇ। ਇਹਨਾਂ ਨੇ ਕਾਂਗਰਸ ਨੂੰ ਚੱਟ ਲੋ, ਜਿਹੜੀ ਕਾਂਗਰਸ ਨੇ ਸਾਰਾ ਕੁਝ ਪੰਜਾਬ ਦਾ ਤਬਾਹ ਕਰਤਾ ਸੀਗਾ। ਉਹ ਕੀ ਕਾਂਗਰਸ ਆ? ਉਹ ਬੰਦਾ ਹੁਣ ਸਿੱਖੀ ਵੱਲ ਪੂਰਾ ਪ੍ਰੇਰਿਤ ਸੀਗਾ, ਪੂਰਾ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਫਿਰ ਇਹਨਾਂ ਨੂੰ ਚੁਭਿਆ ਵੀ ਬੰਦਾ ਸਾਰਾ ਕੁਝ ਜਾਣ ਬੁੱਝ ਕੇ ਕਰਾਇਆ ਗਿਆ ਇਹਨਾਂ ਨੇ। ਸਾਰੇ ਵਿੱਚ ਨੇ ਇਹ ਲੰਡਰ ਲੋਚੇ ਇਕੱਠੇ ਹੋਏ। ਮੈਂ ਗੱਲਾਂ ਬਾਈ ਮੈਂ ਤੁਹਾਡੀ ਸੋ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ। ਮੇਰਾ ਮਨ ਭਰਿਆ ਆ। ਮੈਂ ਕਿਹਾ ਯਾਰ ਇਹ ਗੱਲਾਂ ਹਜੇ ਤੱਕ ਕਿਸੇ ਨੇ ਇਹ ਗੱਲ ਨਹੀਂ ਬੋਲੀ। ਮੈਂ ਕਿਹਾ ਇਹਨਾਂ ਨੂੰ ਦੱਸੀਏ ਵੀ ਜਿਹੜੀ ਕੁਛ ਇਹ ਗੰਦ ਪਾ ਰਹੇ ਨੇ। ਮੈਂ ਹਿੰਮਤ ਕਰਕੇ ਮੈਂ ਗੱਲਾਂ ਤੁਹਾਡੇ ਅੱਗੇ ਰੱਖੀਆਂ ਨਹੀਂ। ਮੇਰੇ ਨਾਲ ਬਹੁਤ ਗੁੱਸੇ ਹੁੰਦਾ ਰਿਹਾ, ਪਰ ਹੁਣ ਉਹਨੂੰ ਚੀਜ਼ ਦਾ ਪਤਾ ਲੱਗਣ ਲੱਗ ਗਿਆ ਸੀਗਾ ਵੀ ਹਾਂ ਇਹ ਰਾਜਨੀਤੀ ਆ ਹੈ। ਮੈਨੂੰ ਕਹਿੰਦਾ ਤੂੰ ਬਹੁਤ ਗੁੱਸੇ ਹੋਇਆ, ਪਿੰਡ ਤੈਨੂੰ ਇਹਨੇ ਸਮਾਤੇ, ਪਿੰਡ ਨੇ ਸਮਾਏ, ਤੂੰ ਇਹਨਾਂ ਦੇ ਵਿੱਚ ਜਾ ਪ੍ਰਚਾਰ ਕਰਨ। ਮੇਰੀ ਸਿਰਫ ਔਰ ਸਿਰਫ ਮੇਰੇ ਨਾਲ 2-3 ਮਹੀਨੇ ਦਾ ਇਸ ਕਰਕੇ ਨਹੀਂ ਸੀ ਬੋਲਿਆ ਕਿ ਤੂੰ ਕਾਂਗਰਸ ਦਾ ਪ੍ਰਚਾਰ ਕਿਉਂ ਨਹੀਂ ਸੀ ਕਰਨ ਆ ਰਿਹਾ। ਬਸ ਮੈਨੂੰ ਪਤਾ ਸੀਗਾ ਵੀ ਇਹਨੂੰ ਮੇਰਾ ਛੋਟਾ ਭਾਈ, ਇਹਨੂੰ ਪਤਾ ਲੱਗ ਜਾਣਾ, ਇਹਨੂੰ ਪਤਾ ਲੱਗ ਜਾਣਾ ਇਹਨੂੰ ਆਹ ਚੀਜ਼ਾਂ ਦਾ ਵੀ ਆਹ ਚੀਜ਼ ਨੇ। ਇਹ ਹਰਾਉਣ ਵਾਲੇ ਵੀ ਇਹੀ ਹੁੰਦੇ ਨੇ, ਖੜਾ ਕਰਾਉਣ ਵਾਲੇ ਵੀ ਨੇ ਇਹੀ ਹੁੰਦੇ ਨੇਗੇ। ਕੀ ਤੁਸੀਂ ਇੱਕ MLA ਬਣਾ ਕੇ ਉਹਨੂੰ ਤਾਰ ਲੈਂਦੇ? ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ। ਉਹ ਪੂਰੀ ਦੁਨੀਆ ਦੇ ਵਿੱਚ ਰਾਜ ਕਰਕੇ ਗਿਆ ਉਹ ਬੰਦਾ, ਤੁਸੀਂ ਮਾੜਾ ਕਹੋ। ਇਸ ਕਰਕੇ ਇਹਨਾਂ ਦੇ ਕੋਲੇ ਕੋਈ ਵੀ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੋ ਜੇ, ਇਹਨਾਂ ਕੋਲੇ ਰਾਜਨੀਤੀ ਤੇ ਆ ਜਾਂਦੀ ਆ ਵੀ ਰਾਜਨੀਤੀ ਕਰੀਏ। ਇੱਥੇ ਮੌਕਾ ਹੈ, ਇੱਥੇ ਰੋਟੀਆਂ ਸੇਕਣ ਦਾ ਮੌਕਾ ਹੈ। ਮੈਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਗਿਆ ਹਜੇ। ਇਹਨਾਂ ਨੇ ਮੈਂ ਹੋਰ ਥੋੜੇ ਦਿਨ ਖੜੋ, ਇਹਨਾਂ ਨੇ ਮੈਂ ਹੋਰ ਕੱਪੜੇ ਉਤਾਰੂੰਗਾ। ਹਜੇ ਤੁਹਾਡੇ ਅੱਗੇ ਹੋਰ ਗੱਲਾਂ ਰੱਖੂੰਗਾ ਮੈਂ ਇਹਨਾਂ ਦੀਆਂ, ਬੜੇ ਸਬੂਤਾਂ ਦੇ ਤਹਿਤ ਅੱਗੇ ਰੱਖੂੰਗਾ ਵੀ ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇ, ਕਿਸ ਤਰ੍ਹਾਂ ਇਹ ਬੰਦੇ ਨੂੰ ਵਰਤਦੇ ਨੇਗੇ। ਗੈਂਗਸਟਰ ਬਣਾਉਣ ਵਾਲੇ ਕੌਣ ਨੇ ਜੀ? ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ। ਜਿਹੜਾ ਬਾਦਲ, ਸੁਖਬੀਰ ਬਾਦਲ ਨੇ, ਸਾਰੇ ਗੈਂਗਸਟਰ ਤਾਂ ਇਹਨੇ ਤਿਆਰ ਕਰੇ ਨੇਗੇ। ਜਿਹੜਾ ਬਾਦਲ ਹੈ, ਸੁਖਬੀਰ ਬਾਦਲ ਨੇ, ਸਾਰਿਆਂ ਨੇ ਗੈਂਗਸਟਰ ਇਹਨੇ ਤਿਆਰ ਕਰੇ ਨੇਗੇ। ਲੱਖੇ ਸਿਧਾਣੇ ਨੇ 20 ਵਾਰੀ ਇਹ ਗੱਲ ਬੋਲੀ ਵੀ ਮੈਨੂੰ ਮਲੂਕੇ ਨੇ ਗੈਂਗਸਟਰ ਬਣਾਇਆ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਲੀਡਰ ਰਿਹਾ। ਜਿਹੜੀਆਂ ਫੋਟੋਆਂ ਆ ਗਈਆਂ ਸਾਰੀਆਂ ਗੈਂਗਸਟਰ ਬਣਾਉਣ ਤਾਂ ਇਹੀ ਲੀਡਰ ਨੇਗੇ। ਇਹ ਮੜਾ ਥੱਲੇ ਕਰੋ।
ਇਹ ਜਿਹੜੇ ਆਪਣੇ ਨੇਗੇ ਇਹ ਪਹਿਲਾਂ ਬੰਦੇ ਨੂੰ ਵਰਤਦੇ ਨੇਗੇ, ਫਿਰ ਉਹਨੂੰ ਗੈਂਗਸਟਰ ਬਣਾਉਂਦੇ। ਹਜੇ ਜਿਹੜੀਆਂ ਹੁਣ ਜਿਹੜੇ ਵੱਡੇ ਗੈਂਗਸਟਰ ਨੇਗੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਵਰਤ ਰਹੀ ਆ। ਜੇ ਮੈਂ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਬੋਲਾਂ, ਇੱਥੇ ਮੇਰੇ ਵਰਗੇ ਦੀ ਕੋਈ ਸੇਫਟੀ ਨਹੀਂ ਹੈਗੀ, ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਕਰਦਾ ਕਿ ਸੈਂਟਰ ਗਵਰਨਮੈਂਟ ਹੁਣ ਕੀ ਕੁਝ ਕਰਾ ਰਹੀ ਹੈ, ਜਾਣਬੁੱਝ ਕੇ ਸੈਂਟਰ ਗਵਰਨਮੈਂਟ ਕਿਹਨੂੰ ਪਾਲ ਰਹੀ ਹੈ। ਗੱਲਾਂ ਤਾਂ ਮੈਂ ਸਾਰੀਆਂ ਨੰਗੀਆਂ ਤੁਹਾਡੇ ਕਰਕੇ ਤਾਂ ਅੱਗੇ ਧਰ ਦੇਣਾ। ਗੱਲ ਕਰ ਇਹ ਆ ਵੀ ਕੱਲ ਨੂੰ ਮੇਰੇ ਤੇ ਆ ਚੜਨਗੇ ਇਹ ਗੈਂਗਸਟਰ ਜਿਹੜੇ ਥੋੜੇ ਪੈਦਾ ਕੀਤੇ ਹੋਏ ਨੇਗੇ। ਕਾਂਗਰਸ ਨੇ ਅਲੱਗ ਆਪਦੀ ਪਾਰਟੀ ਗੈਂਗਸਟਰ ਪੈਦਾ ਕੀਤੇ ਨੇ ਨੌਜਵਾਨ ਸਾਡੇ ਪਿੰਡਾਂ ਦੇ, ਅਕਾਲੀ ਦਲ ਨੇ ਅਲੱਗ, ਭਾਜਪਾ ਹੁਣ ਵੱਡੇ ਹਾਈ ਲੈਵਲ ਤੇ ਤਿਆਰ ਕਰ ਰਹੀ ਹੈ। ਇਸ ਕਰਕੇ ਥੋੜੇ ਹੀ ਸਾਰੇ ਪੈਦਾ ਕੀਤੇ ਹੋਏ ਨੇ, ਕਿਸੇ ਦੇ ਹੋਰ ਨਹੀਂ ਪੈਦਾ ਕੀਤੇ ਹੋਏ। ਇਹ ਆਮ ਨੌਜਵਾਨ ਰਹੇ ਨੇਗੇ। ਇਹ ਨੌਜਵਾਨਾਂ ਨੂੰ ਤੁਸੀਂ ਚੱਕ ਚਕਾ ਕੇ ਪੈਦਾ ਕਰਦੇ ਹੋ ਵੀ ਆ ਜਾ ਓਏ, ਆ ਜਾ ਮੇਰੇ ਨਾਲ ਆ ਜਾ। ਜਦੋਂ ਨੌਜਵਾਨ 20-25 ਸਾਲ ਦਾ ਹੁੰਦਾ ਉਹਨੂੰ ਜਿੱਧਰ ਪਾਸੇ ਮਰਜ਼ੀ ਰਹਿ ਜਾਓ। ਗੈਂਗਸਟਰ ਸਾਰੀਆਂ ਪਾਰਟੀ ਨੇ ਆਪਣੇ ਪੈਦਾ ਕੀਤੇ ਨੇਗੇ। ਸਾਰਿਆਂ ਨੇ ਗੁੰਡਾਗਰਦੀ ਤੁਸੀਂ ਆਪ ਕੀਤੀ ਹੈ। ਕਿਹਨੇ ਪੰਜਾਬ ਦੀ ਗੱਲ ਕੀਤੀ ਹੈ ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਤੁਹਾਡਾ ਪਤਾ ਹੈ। ਪੰਜਾਬ ਦੀ ਨੌਜਵਾਨੀ ਨੂੰ ਗੈਂਗਸਟਰੀ ਵੱਲ ਲੈ ਕੇ ਜਾਣ ਵਾਲੇ ਇਹੀ ਲੀਡਰ ਨੇਗੇ। ਇਹਨਾਂ ਤੋਂ ਬਚੋ। ਇਹ ਹਰ ਇੱਕ ਥਾਂ ਇਹਨਾਂ ਦਾ ਹੁੰਦਾ ਵੀ ਇੱਥੇ ਰਾਜਨੀਤੀ ਕਰੀਏ, ਇੱਥੇ ਰਾਜਨੀਤੀ ਕਰੀਏ। ਜਿਹੜੇ ਦਾ ਕਹੋਗੇ ਨਾਂ ਲੈ ਕੇ ਦੱਸ ਦੂੰਗਾ ਵੀ ਆ ਇਹਨੇ ਗੈਂਗਸਟਰ ਇਹਨੇ ਪੈਦਾ ਕੀਤਾ, ਇਹਨੇ ਕੀਤਾ, ਇਹਨੇ ਕੀਤਾ। ਸਾਰਿਆਂ ਨੇ ਪੈਦਾ ਕੀਤੇ ਹੋਏ ਨੇਗੇ। ਤੁਸੀਂ ਤਾਂ ਨੌਜਵਾਨਾਂ ਨੂੰ ਉਧਰ ਧੱਕਦੇ ਹੋ, ਨਸ਼ਿਆਂ ਵੱਲ ਤੁਸੀਂ ਧੱਕਦੇ ਹੋ। ਚਿੱਟਾ ਨਸ਼ਾ ਕਿਉਂ ਨਹੀਂ ਪੰਜਾਬ ਦੇ ਵਿੱਚ ਬੰਦ ਹੁੰਦਾ ਜੀ? ਤੁਸੀਂ ਵਿਕਾਉਣੇ ਹੋ ਨਸ਼ਾ, ਤੁਹਾਡੀ ਪੁਲਿਸ ਪੈਸਾ ਬਣਦਾ। ਸਭ ਨੂੰ ਪਤਾ ਕਿ ਚਿੱਟੇ ਨਸ਼ੇ ਤੋਂ ਸਭ ਤੋਂ ਵੱਡੀ ਕਮਾਈ ਆ, ਤਾਂ ਕਰਕੇ ਜਿਹੜਾ ਚਿੱਟਾ ਨਸ਼ਾ ਉਹ ਵਿਕਦਾ। ਨਸ਼ਾ ਬੰਦ ਕਰਨਾ ਕਿੱਡੀ ਕੁ ਵੱਡੀ ਗੱਲ ਹੈ? 2 ਦਿਨਾਂ ਦੇ ਵਿੱਚ ਨਸ਼ਾ ਬੰਦ ਹੋ ਜੂ ਜੇ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ। ਪਰ ਜਾਣ ਕੇ ਨਹੀਂ ਕਰਦੇ, ਪਤਾ ਵੀ ਅਫਸਰਾਂ ਨੂੰ, ਸਰਕਾਰ ਨੂੰ ਸਭ ਤੋਂ ਵੱਡੀ ਆਮਦਨ ਇਸ ਤੋਂ ਆ। ਇਹਨਾਂ ਨੇ ਤਾਂ ਤੁਹਾਡੀ ਪੰਜਾਬ ਦੇ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨੌਜਵਾਨੋ, ਤੁਹਾਡੀ ਨਸਲਕੁਸ਼ੀ ਕਰਨ ਤੇ ਇਹ ਤੁਲੇ ਹੋਏ ਨੇਗੇ ਵੀ ਵਧੀਆ ਪੰਜਾਬ ਦੇ ਨੌਜਵਾਨ ਚਿੱਟੇ ਨਾ ਮਰਨ, ਪੰਜਾਬ ਦੇ ਨੌਜਵਾਨ ਬਾਹਰ ਜਾਣ, ਅਸੀਂ ਪੰਜਾਬ ਦੇ ਉੱਪਰ ਰਾਜ ਕਰੀਏ। ਇਹਨਾਂ ਦੀ ਤਾਂ ਰਾਜਨੀਤੀ ਬਹੁਤ ਜ਼ਿਆਦਾ ਮਾੜੀ ਆ। ਤੁਸੀਂ ਹੱਦ ਤੱਕ ਸੋਚ ਨਹੀਂ ਸਕਦੇ ਵੀ ਇਹ ਕਿੱਥੇ ਤੱਕ ਮਾੜਾ ਸੋਚਦੇ ਨੇਗੇ। ਇਹ ਤਾਂ ਅੱਜ ਤੋਂ ਆਉਣ ਵਾਲੇ 20-30 ਸਾਲਾਂ ਤੱਕ ਮਾੜਾ ਸੋਚ ਕੇ ਚੱਲਦੇ ਨੇਗੇ ਵੀ ਆਹ ਬਰਬਾਦੀ ਹੋਵੇ, ਆਹ ਪੰਜਾਬ ਦੀ ਬਰਬਾਦੀ ਹੋਵੇ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਬਾਈ ਬਣ ਕੇ ਵੀ ਇਹਨਾਂ ਦੇ ਜਿਹੜੇ ਇੱਕ ਡਰਾਮੇ ਕਰਦੇ ਨੇ, ਡਰਾਮਿਆਂ ਚੋਂ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰ ਕੇ ਦੇਖ ਲਿਆ ਕਰੋ। ਸਾਰੇ ਇਹ ਰਲੇ ਖੁਲੇ ਇੱਕੋ ਹੀ ਹੁੰਦੇ ਨੇਗੇ। ਸਾਰਿਆਂ ਨੂੰ ਵੋਟਾਂ ਤੱਕ ਸੀਮਤ ਹੁੰਦਾ, ਮਰੇ ਮੁਰਦਾ ਉਹਨਾਂ ਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਯਾਰ ਮੈਂ ਤੈਨੂੰ ਗੱਲ ਦੱਸ ਦੇਣਾ, ਆ ਬੀਬੀ ਜਗੀਰ ਕੌਰ ਦੀ ਗੱਲ ਦੱਸ ਦੇਣਾ। ਆਪਦੀ ਕੁੜੀ ਮਰਵਾਦੀ ਸੀ ਕੁਰਸੀ ਖਾਤਰ। ਬੜੇ ਲੀਡਰਾਂ ਨੇ ਆਪਦੇ ਧੀ ਪੁੱਤ ਕੁਰਸੀਆਂ ਖਾਤਰ ਮਰਵਾਏ ਨੇ। ਕੁਰਸੀ ਤੇ ਪਾਵਰ ਇਹਨੂੰ ਇੰਨੀ ਕੁ ਜ਼ਿਆਦਾ ਪੈ ਰਹੀ ਹੁੰਦੀ ਤਾਂ ਆਪਦੇ ਧੀ ਪੁੱਤਾਂ ਨੇ ਸਕੇ ਨਹੀਂ ਹੁੰਦੇ। ਤੁਸੀਂ ਤਾਂ ਬੜੀ ਦੂਰ ਦੀ ਗੱਲ ਹੋ, ਤੁਹਾਡੀ ਤਾਂ ਬੜੀ ਦੂਰ ਦੀ ਗੱਲ ਆ। ਤਾਂ ਇਹ ਤਾਂ ਆਪਦੇ ਜਵਾਕਾਂ ਦੇ ਸਕੇ ਨਹੀਂ ਹੁੰਦੇ। ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੀ ਇੱਥੇ ਪਾਵਰ ਦੀ ਗੱਲ ਆ ਗਈ, ਸਾਡੀ ਇੱਥੇ ਰਾਜਨੀਤੀ ਖੋਈ ਜਾਊਗੀ, ਇਹਨਾਂ ਤਾਂ ਆਪਦੇ ਜਵਾਕ ਨਹੀਂ ਬਖਸ਼ੇ। ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੰਜਾਬ ਦੇ ਨੌਜਵਾਨੋ ਥੋੜਾ ਜਿਹਾ ਇਸ ਚੀਜ਼ ਨੂੰ ਸਮਝੋ ਤੇ ਅਕਲ ਨੂੰ ਜ਼ਰੂਰ ਹੱਥ ਮਾਰਿਆ ਕਰੋ। ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਕਹੋ, ਜਿੱਥੇ ਕੋਈ ਮਾੜਾ ਕਰਦਾ ਉਹਨੂੰ ਮਾੜਾ ਕਹੋ। ਇਹ ਤੁਹਾਡੇ ਸਾਰੇ ਆ। ਇਹ ਨਾ ਹੋਵੇ ਕਿਸੇ ਪਾਰਟੀ ਦਾ ਗਲ ਚ ਪਵਾ ਕੇ ਮੰਨ ਕੇ ਚੱਲ ਪਟਾ ਆ ਜਿਹੜੀਆਂ ਮਰਜ਼ੀ ਝੂੜ ਵਾਲੇ ਜਿਹੜੀਆਂ ਮਰਜ਼ੀ ਪਾਰਟੀਆਂ ਜੁਆਇਨ ਕਰ ਲੈਂਦੇ। ਸਿੱਧੂ ਬਾਈ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਮੈਨੂੰ ਬੁਲਾਇਆ ਸੀ ਕਾਂਗਰਸ ਜੁਆਇਨ ਕਰਨ ਨੂੰ। ਆ ਜਾ ਕਾਂਗਰਸ ਜੁਆਇਨ ਕਰ ਲਾ। ਉਦੋਂ ਰਾਜਾ ਬੜਿੰਗ ਦਾ ਉਹ ਤਾਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਹੁੰਦਾ ਸੀਗਾ। ਇਹਨਾਂ ਨੇ ਮੈਨੂੰ ਕਿਹਾ ਸੀ ਕਾਂਗਰਸ ਜੁਆਇਨ ਕਰ ਲਾ। ਜਾਣ ਬੁੱਝ ਕੇ ਇਸ ਚੀਜ਼ਾਂ ਨੂੰ ਥੋੜਾ ਜਿਹਾ ਚੀਜ਼ਾਂ ਨੂੰ ਸਮਝੋ। ਸਾਰੀਆਂ ਪਾਰਟੀਆਂ ਸਾਰੀਆਂ ਐਵੇਂ ਨਹੀਂ ਗਿਆ। ਜੇ ਕਿਸੇ ਦਾ ਗੱਲ 'ਚ ਪਤਾ ਪਵਾਇਆ ਹੁੰਦਾ ਨਾ, ਜੇ ਮੈਂ ਅੱਜ ਕਿਸੇ ਪਾਰਟੀ ਦੇ ਵਿੱਚ ਹੁੰਦਾ, ਮੈਂ ਲੀਡਰਾਂ ਦੇ ਖਿਲਾਫ ਨਹੀਂ ਸੀ ਬੋਲ ਸਕਦਾ। ਇਹ ਕਹਿੰਦੇ ਵੀ ਹਾਂ ਇਹ ਗੱਲ ਬੋਲ ਰਿਹਾ ਹੈ। ਸਾਰੇ ਉਸ ਚੀਜ਼ ਤੇ ਤੁਲੇ ਹੋਏ ਨੇ। ਕਿਸੇ ਨੂੰ ਕਿਸੇ ਦਾ ਕੋਈ ਮਰਨ ਦਾ ਨਹੀਂ, ਕਿਸੇ ਦਾ ਕੋਈ ਉਹਦਾ ਨਹੀਂ। ਜਿਹੜੇ ਬੰਦੇ ਦੀ ਅਰਥੀ ਦੇ ਲਾਸ਼ ਤੇ ਪਏ ਤੇ ਰਾਜਨੀਤੀ ਕਰੀ ਗਏ ਨੇਗੇ। ਜੇ ਚਾਹੁੰਦਾ ਨਾ ਮੈਂ ਕੋਈ ਮੇਰਾ ਸਵਾਲ ਆ, ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ ਬੜਿੰਗ। ਜੇ ਚਾਹੁੰਦਾ ਨਾ ਵੀ ਹਾਂ ਮੈਂ ਰਾਜਾ ਬੜਿੰਗ ਕਹਿਣਾ ਵੀ ਮੈਂ ਹਾਂ ਸੱਚੀ ਹੂੰ, ਮੈਂ ਸਿੱਧੂ ਨਾਲ ਮੇਰੀ ਹਮਦਰਦੀ ਆ, ਮੇਰੀ ਬਾਈ ਨਾਲ, ਤਾਂ ਇੱਕ ਗੱਲ ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਨੂੰ ਫੋਟੋ ਲਾ ਕੇ ਰੱਖਦਾ ਸੀਗਾ, ਆਪਦਾ ਆਈਡਲ ਆਪਣਾ ਹੀਰੋ ਮੰਨਦਾ ਸੀ, ਕਹਦੇ ਵੀ ਹਾਂ ਸੰਤ ਜਰਨੈਲ ਸਿੰਘ ਸਹੀ ਸੀਗੇ। ਗੱਲ ਕਹਿ ਕੇ ਦਿਖਾਵੇ। ਫਿਰ ਇੰਦਰਾ ਗਾਂਧੀ ਨੂੰ ਮਾਂ ਕਿਉਂ ਮੰਨਦਾ? ਮੇਰੀ ਗੱਲ ਦਾ ਜਵਾਬ ਦੇ ਆ ਕੇ। ਫਿਰ ਇੰਦਰਾ ਗਾਂਧੀ ਨੂੰ ਆਪਦੀ ਨੂੰ ਮਾਂ ਕਿਉਂ ਮੰਨਦਾ? ਕਿਉਂ ਟੀ-ਸ਼ਰਟਾਂ ਪਾ ਕੇ ਫਾਰਮੈਲਿਟੀ ਕਰਦਾ? ਖੜ ਫਿਰ ਇੱਕ ਪਾਸੇ, ਖੜ ਸਿਧਾਂਤਾਂ ਤੇ ਖੜ। ਮੇਰੀ ਇਸ ਚੀਜ਼ ਦਾ ਜਵਾਬ ਦੇ ਦੇ ਰਾਜਾ। ਜਿਹੜਾ ਤੂੰ ਅੱਜ ਫੋਕੀ ਫਾਰਮੈਲਿਟੀ ਕਰੀ ਨਾ, ਕਹਿ ਵੀ ਇੰਦਰਾ ਗਾਂਧੀ ਦੁਸ਼ਮਣ ਸੀਗੀ ਪੰਜਾਬ ਦੀ। ਜਵਾਬ ਦੇ ਇਸ ਗੱਲ ਦਾ ਮੈਨੂੰ। ਕਹਿ ਫਿਰ ਸੰਤ ਸਹੀ ਸੀਗੇ। ਇੱਕ ਪਾਸੇ ਖੜ ਜਾ, ਸਿੱਧੂ ਪਾਸੇ ਖੜ ਜਾ, ਕਾਂਗਰਸ ਪਾਸੇ ਖੜ ਇੱਕ ਪਾਸੇ ਸਟੈਂਡ ਲੈ ਦੇ। ਮੇਰੀ ਇਸ ਗੱਲ ਦਾ ਜਵਾਬ ਦੇ। ਉਹ ਝੂਠੇ ਦਿਖਾਵੇ ਕਰਦਾ ਫਿਰਦਾ, ਝੂਠੀਆਂ ਮੋਮਬੱਤੀਆਂ। ਕੱਲ ਉੱਥੇ ਤੇਰੇ ਬਠਿੰਡੇ 'ਚ ਤੇਰੀ ਘਰ ਵਾਲੀ ਵੀ ਮੈਂ ਦੇਖ ਲਈ ਸੀਗੀ, ਬਹੁਤ ਚੰਗੀ ਤਰ੍ਹਾਂ ਦੇਖ ਲਈ ਸੀ। ਤੇਰੀ ਘਰ ਵਾਲੀ ਵੀ ਉੱਥੇ ਮੋਮਬੱਤੀ ਚੱਕੀ ਫਿਰਦੀ ਸੀਗੀ। ਫੋਕੀ ਫਾਰਮੈਲਿਟੀ, ਇਹ ਫੋਕੀ ਰਾਜਨੀਤੀ ਕਰਨੀ ਬੰਦ ਕਰੋ। ਜੇ ਪੰਜਾਬ ਦਾ ਕੁਝ ਭਲਾ ਚਾਹੁੰਦੇ ਹੋ, ਜੇ ਸੱਚੀ ਹੋ ਪੰਜਾਬ ਨਾਲ ਪਿਆਰ ਕਰਦੇ ਹੋ, ਇਹ ਚੀਜ਼ਾਂ ਬੰਦ ਕਰ ਦਿਓ ਕਰਨੀਆਂ। ਆਪਣੀ ਹਰ ਇੱਕ ਗੱਲ ਵਿੱਚ ਪੰਜਾਬ ਦੇ ਦਰਦ ਸੀਗਾ। ਇੱਥੋਂ ਤੱਕ ਕਰਕੇ ਗੱਲ ਖਾਲਸਾ ਰਾਜ ਦੀ ਵੀ ਕਹਿਤੀ ਸੀ ਇੰਟਰਵਿਊ ਦੇ ਵਿੱਚ, ਜਿਹੜੇ ਤੂੰ ਗੱਲਾਂ ਕਰਦਾ। ਜਾਂ ਫਿਰ ਉਹ ਕਹਿੰਦੇ ਝੂਠਾ, ਜਾਂ ਉਹ ਕਹਿੰਦੇ ਝੂਠਾ। ਇੱਕ ਜਣੇ ਨੂੰ ਝੂਠ, ਇੱਕ ਜਣੇ ਨੂੰ ਇੱਕ ਪਾਸੇ ਰੱਖ। ਦੇਖ ਰਿਹਾ ਮੇਰਾ ਲਾਈਵ ਇਸ ਟਾਈਮ, ਪੱਕਾ ਉਹਦੇ ਬੰਦੇ ਸਾਰਾ ਲਾਈਵ ਦੇਖ ਰਹੇ ਹੋਣਗੇ ਮੇਰਾ। ਦੇਖ ਲਓ ਆਹ ਚੀਜ਼ ਦਾ ਜਵਾਬ ਦਿਓ ਮੇਰੀ ਦਾ।
ਧੰਨਵਾਦ ਜੀ ਸਾਰਿਆਂ ਦਾ। ਮੈਂ ਥੋੜਾ ਜਿਹਾ ਕਈਆਂ ਨੂੰ ਕੁਛ ਲੱਗਣਾ ਚੱਲ ਪਿਆ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ, ਖਾਸ ਕਰਕੇ ਮੇਰੀ ਅੱਜ ਦੀ ਇਹ ਗੱਲ ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੜੀ ਸੁਣਨ ਦੀ ਲੋੜ ਹੈ। ਜੋ ਚੀਜ਼ਾਂ ਮੈਂ ਦੇਖੀਆਂ ਨੇ, ਜੋ ਚੀਜ਼ਾਂ ਜਿੰਨਾ ਕੁ ਮੈਨੂੰ ਸੂਝ ਹੈ, ਮੈਂ ਉਸ ਹਿਸਾਬ ਦੇ ਨਾਲ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ ਕਿ ਜਿੰਨੇ ਵੀ ਤੁਸੀਂ ਜਾਣੇ ਦੇਖੋਗੇ, ਮੈਂ ਦੇਖਿਆ ਕਿ ਰਾਜਨੀਤੀ ਕਿਸ ਤਰ੍ਹਾਂ, ਜਿਹੜੀ ਰਾਜਨੀਤੀ ਕਿਸ ਤਰ੍ਹਾਂ ਪੰਜਾਬ ਦੀ ਕਿਸ ਤਰ੍ਹਾਂ ਦੀ ਰਾਜਨੀਤੀ ਹੈ। ਇੱਕ ਬੰਦੇ ਦੇ ਤੁਰ ਜਾਣ ਤੋਂ ਬਾਅਦ ਹਰ ਇੱਕ ਕਹਿੰਦਾ ਮੈਂ ਰਾਜਨੀਤੀ ਨਹੀਂ ਕਰਦਾ, ਸਾਰੇ ਰਾਜਨੀਤੀ ਕਰਦੇ ਨੇਗੇ। ਪੰਜਾਬ ਦੇ ਵਿੱਚ ਰਾਜਨੀਤੀ ਹੁੰਦੀ ਹੈ, ਇੱਕ ਬੰਦਾ ਤੁਰ ਗਿਆ ਉਹਦੇ ਜਾਣ ਤੋਂ ਬਾਅਦ ਬਹੁਤ ਰਾਜਨੀਤੀ ਹੁੰਦੀ ਹੈ। ਰਾਜਨੀਤੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਘਟੀਆ ਰਾਜਨੀਤੀ, ਕਿ ਉਹ ਜਦੋਂ ਬੰਦਾ ਤੁਰ ਜਾਂਦਾ ਉਹਦੀ ਆਤਮਾ ਨੂੰ ਸ਼ਾਂਤੀ ਲਈ ਸਾਡੇ ਮੈਂ ਕਥਾ ਵੀ ਸੁਣੀਆਂ ਨੇ, ਗੁਰੂ ਘਰਾਂ ਦੇ ਵਿੱਚ ਸੁਣਿਆ ਨੇ ਵੀ ਉਹਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰੀਏ, ਕੋਈ ਪੁੰਨਦਾਨ ਕਰੀਏ, ਹਨਾ। ਆਤਮਾ ਦੀ, ਉਹਦੀ ਆਤਮਾ ਨੂੰ ਵੀ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਇੱਥੇ ਉਹਦੀ ਆਤਮਾ ਨੂੰ, ਬੰਦੇ ਦੀ ਆਤਮਾ ਨੂੰ ਤੜਫਾਉਣ ਦੇ ਲਈ ਕਿਸ ਤਰ੍ਹਾਂ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ। ਮੈਂ ਸਿੱਧੂ ਬਾਈ ਨਾਲ, ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਗਿਆ ਸੀਗਾ ਕਿ ਤੂੰ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰਨ ਆ ਰਿਹਾ। ਮੇਰੀ ਬੜਾ ਮਿੱਤਰ ਸੀਗਾ, ਮੈਂ ਉਹਦੇ ਖਿਲਾਫ ਕੁਝ ਨਹੀਂ ਬੋਲਿਆ। ਮੈਨੂੰ ਬੜੇ ਕਮੈਂਟ ਆਏ ਲੋਕਾਂ ਨੇ, ਤੂੰ ਸਿੱਧੂ ਬਾਰੇ ਕੁਝ ਬੋਲ, ਸਿੱਧੂ ਬਾਰੇ ਬੋਲ। ਮੈਂ ਵੋਟਾਂ ਦੇ ਵਿੱਚ ਕੁਝ ਨਹੀਂ ਬੋਲਿਆ। ਬੜਾ ਨਾਰਾਜ਼ ਹੋਇਆ, ਘਰੇ ਵੀ ਆਇਆ, ਫੋਨ ਬੜੇ ਆਏ, ਤੂੰ ਆਪਦੇ ਆਪ ਨੂੰ ਲੀਡਰ ਕਹਾਉਣ ਲੱਗ ਗਿਆ ਵੱਡਾ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਰਾ ਹੈ ਛੋਟਾ ਮੈਥੋਂ, ਇਹਨੂੰ ਆਪ ਹੀ ਇਹ ਗੱਲ ਦਾ ਚਾਨਣਾ ਹੋ ਜਾਣਾ, ਇਹਨੂੰ ਆਪ ਹੀ ਇਸ ਗੱਲ ਦਾ ਪਤਾ ਲੱਗ ਜਾਣਾ। ਮੈਨੂੰ ਚੰਗੀ ਤਰ੍ਹਾਂ ਪਤਾ ਸੀਗਾ। ਤੇ ਜਦੋਂ ਕਾਂਗਰਸ ਜੁਆਇਨ ਕਰੀ, ਮੈਂ ਉਹਦੀ ਕਿਹਾ, ਮੈਂ ਕਿਹਾ ਬਾਈ ਤੂੰ ਇਹਨੂੰ ਜੁਆਇਨ ਨਾ ਕਰ, ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਜੁਆਇਨ ਨਾ ਕਰ। ਤੂੰ ਅੱਜ ਖੁਦ ਦਾ ਮੁੱਖ, ਤੂੰ ਖੁਦ ਸੀਐਮ ਹੈ, ਤੇਰੀ ਖੁਦ ਸੀਐਮ ਤੋਂ ਇੱਕ ਵੱਡੀ ਪਹਿਚਾਣ ਹੈ, ਤੂੰ ਖੁਦ ਮੰਤਰੀ ਹੈ, ਤੈਨੂੰ ਕੱਲਾ ਪੰਜਾਬ ਨਹੀਂ, ਤੈਨੂੰ ਦੁਨੀਆ ਸਾਰਾ ਵਰਲਡ ਪਿਆਰ ਕਰਦਾ। ਮੈਂ ਸਿੱਧੂ ਨੂੰ ਇਹ ਗੱਲ ਆਪਦੇ ਮੂੰਹੋਂ ਇਹ ਗੱਲ ਮੈਂ ਕਹੀ ਸੀਗੀ, ਤੂੰ ਕਾਂਗਰਸ ਜੁਆਇਨ ਨਾ ਕਰ, ਕਿਸੇ ਪਾਰਟੀ ਨੂੰ ਜੁਆਇਨ ਨਾ ਕਰ। ਮੈਂ ਸਿੱਧੂ ਨੂੰ ਇਹ ਗੱਲ ਕਹੀ ਸੀਗੀ। ਪਰ ਮੈਨੂੰ ਸਾਰੀਆਂ ਗੱਲਾਂ ਪਤਾ ਸੀਗੀਆਂ ਵੀ ਕਿਉਂ ਸਿੱਧੂ ਜਾਣਾ ਚਾਹੁੰਦਾ, ਕਿਉਂਕਿ ਕੌਣ ਲੈ ਕੇ ਜਾਣਾ ਚਾਹੁੰਦਾ ਉਹਨੂੰ ਰਾਜਨੀਤੀ ਦੇ ਵਿੱਚ। ਮੈਨੂੰ ਇਹ ਵੀ ਬੜਾ ਚੰਗਾ ਪਤਾ ਸੀਗਾ, ਕਿਉਂਕਿ ਉਹ ਲੋਕਾਂ ਨੂੰ ਸੀਗਾ ਆਪਣਾ ਫਾਇਦਾ ਸੀਗਾ, ਉਹ ਆਪਣਾ ਫਾਇਦਾ ਸੋਚ ਰਹੇ ਸੀ, ਆਪਣਾ ਫਾਇਦਾ ਦਿਸ ਰਹੇ ਸੀ। ਜਿਹੜੇ ਲੋਕਾਂ ਨੂੰ ਉਸ ਟਾਈਮ ਉਹਨਾਂ ਨੂੰ ਪਾਰਟੀ ਜੁਆਇਨ ਕਰਾਉਣ ਵੇਲੇ ਫਾਇਦਾ ਦਿਖ ਰਿਹਾ ਸੀਗਾ, ਉਹ ਲੋਕ ਹੁਣ ਵੀ ਇਸ ਟਾਈਮ ਫਾਇਦਾ ਲੈ ਰਹੇ ਨੇਗੇ। ਕੋਈ ਮੋਮਬੱਤੀਆਂ ਜਗਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਦੇਖ ਰਿਹਾ ਸੀਗਾ ਵੀ ਬੋਲਣਾ ਵੀ, ਇਹ ਗੱਲ ਤੇ ਬੋਲਣਾ ਵੀ ਜ਼ਰੂਰੀ ਹੈ। ਮੈਂ ਇਹ ਜਦੋਂ ਐਕਸੀਡੈਂਟ ਹੋ ਗਿਆ ਬਾਈ ਦਾ, ਮੈਂ ਉਸੇ ਟਾਈਮ ਹੀ ਹਸਪਤਾਲ ਦੇ ਵਿੱਚ ਜਾ ਵੜਿਆ ਸੀਗਾ, ਕਿਉਂਕਿ ਮੈਂ ਨਾ ਤਾਂ ਮੈਂ 2-3 ਮਹੀਨਿਆਂ ਤੋਂ ਉਹਦੇ ਕੋਲੇ ਗਿਆ ਸੀਗਾ, ਨਾ ਮੇਰੀ ਕੋਈ ਉਹ ਗੱਲ ਕਰਦਾ ਸੀ ਮੇਰੇ ਨਾਲ। ਜਦੋਂ ਮੇਰੇ ਨਾਲ ਪੂਰੇ ਗੁੱਸੇ ਹੋ ਗਿਆ ਸੀਗਾ ਵੀ ਤੂੰ ਮੇਰਾ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਿਉਂ ਨਹੀਂ ਕਰ ਰਿਹਾ, ਤੂੰ ਹੋਰ ਕਿਸੇ ਦਾ ਚੋਣ ਪ੍ਰਚਾਰ ਕਰਨ ਲਈ ਜਾ ਰਿਹਾ, ਤੂੰ ਕਾਂਗਰਸ ਦਾ ਚੋਣ ਪ੍ਰਚਾਰ ਕਿਉਂ ਨਹੀਂ। ਮੈਨੂੰ ਬਾਈ ਨੂੰ ਕਹਤੀ ਸੀ, ਮੈਂ ਕਿਹਾ ਬਾਈ ਤੂੰ ਮੇਰੇ ਨਾਲ ਜਿੰਨਾ ਮਰਜ਼ੀ ਗੁੱਸੇ ਹੋ ਜਾ, ਪਰ ਮੈਂ ਕਾਂਗਰਸ ਦਾ ਚੋਣ ਪ੍ਰਚਾਰ ਨਹੀਂ ਕਰੂੰਗਾ। ਆ ਜਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਮੈਂ ਚੋਣ ਪ੍ਰਚਾਰ ਨਹੀਂ ਕਰੂੰਗਾ। ਇਸ ਕਰਕੇ ਅੱਜ ਜਿਹੜੇ ਬੰਦੇ, ਮੈਂ ਇੱਕ ਥੋੜੀ ਜਿਹੀ ਵੀਡੀਓ ਦਿਖਾਉਣਾ ਚਾਹਣਾ ਨੂੰ, ਕਿਉਂਕਿ ਉਹਦੇ ਗੈਂਗਸਟਰਾਂ ਨਾਲ ਲਿੰਕ ਸਾਬਤ ਹੋ ਗਏ। ਇੱਕ ਦੋ ਮਰਡਰ ਕੇਸ ਹੈ ਉਹਦੇ ਚ, ਜਿਹਦੇ ਕੋਲੇ ਸਾਰੀ ਰਿਕਾਰਡਿੰਗ ਕਰਾਉਂਦਾ, ਸਾਰਾ ਕੁਝ ਕਹਿੰਦਾ, ਜਿਹਦੇ ਲਿੰਕ ਉਹਨਾਂ ਨਾਲ ਲਿੰਕ ਹੋ ਗਏ, ਜਿਹਨੂੰ ਡਰਾ ਕੇ ਉਹਨਾਂ ਨੇ ਕੀਤਾ। ਪਰ ਜੇ ਲਿੰਕ ਸਾਬਤ ਹੋ ਜਾਣਗੇ, ਐ ਨਹੀਂ ਉਹ ਸੋਚਦਾ ਕਿ ਮੈਨੂੰ ਕਾਂਗਰਸ ਬਚਾ ਲੂਗੀ, ਨਾ ਕਾਂਗਰਸ ਬਚਾ ਸਕੇ। ਅੱਜ ਮੂਸੇਵਾਲਾ ਨੂੰ ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ। ਕਿ ਇਹ ਜਿਹਾ ਗੈਂਗਸਟਰ ਨੂੰ ਕਿਸ ਲੈ ਕੇ ਆਏ ਹੋ ਤੁਸੀਂ ਬੱਚੇ। ਪੰਜਾਬ ਹੈਜ਼ ਗਰੋਨ, ਛੋਟੇ ਬੱਚੇ। ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ, ਸਾਰਿਆਂ ਦੇ ਇਹ ਬਿਆਨ ਸੀ। ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ, ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ, ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹਦੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਕਾਂਗਰਸ ਨੇ, ਜਿਹੜੇ ਰਾਜੇ ਵੜਿੰਗ ਵਰਗਿਆਂ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਹੈ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾ ਕੇ ਕਿਵੇਂ ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ, ਤੇ ਜਦੋਂ ਇਹਦੇ ਕੋਲੇ ਕਾਂਗਰਸ ਪਾਰਟੀ ਵਿੱਚ ਸੀਗਾ, ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ। ਤੇ ਬਾਅਦ ਚ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਗਿਆ, ਤੇ ਬਾਅਦ ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਜਦੋਂ ਮੈਂ ਤੁਹਾਨੂੰ ਗੱਲ ਥੋੜੀ ਜਿਹੀ ਘਟਨਾ ਦੱਸਣਾ ਚਾਹਣਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ, ਮੈਂ ਉਹਦੀ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮੱਲਾ ਦਾ ਬਾਈ ਬਿਨ ਕਹੇ ਮੇਰੇ ਘਰੇ ਜਿੰਨੇ ਵਾਰੀ ਵੀ ਆਇਆ, ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦਿੰਦਾ, ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ। ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹੈ ਨਾ। ਪਰ ਉਦੋਂ ਚਲਾ ਗਿਆ, ਮੈਂ ਜਿਹੜੀ 2-3 ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ।
ਜਦੋਂ ਕਿ ਗੱਲ ਨੌਜਵਾਨ ਬਾਹਰ ਕੁੱਕਾਂ ਮਾਰਨ ਲੱਗੇ, ਮੈਸੇਜ ਕਰਨ ਲੱਗੇ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਝ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਝ ਕਰੋ, ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਇਹ ਗੱਲ ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ, ਸੰਸਕਾਰ ਤੋਂ ਪਹਿਲਾਂ ਮਾਨ ਸਾਹਿਬ ਨੂੰ ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੀ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ 9 ਜੋ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਕੂਗਾ ਉਹਦਾ ਆਉਣ ਵਾਲੇ ਦਿਨਾਂ ਦੇ ਵਿੱਚ 9 ਵੀ ਲੈ ਦੂੰਗਾ, ਮੈਨੂੰ ਕਿਸੇ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ, ਜੇ ਮਾਨ ਸਾਹਿਬ ਨੇ ਧਰਨਾ ਲਾਤਾ ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ ਜਿਹੜੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਨ੍ਹਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆ ਦਾ ਸੀਗਾ। ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ